ਕਬੀਰ ਸੂਖ ਨ ਏ ਜੁਗ, ਕਰੇ ਜੋ ਬਹੁਤੇ ਮੀਤ। ਜੋ ਚਿਤ ਰਾਖੇ ਏਕ ਸਿਉ, ਤੇ ਸੁਖ ਪਾਵੈ ਨੀਤ। ਤੁਹਾਡੀ ਸ਼ਾਂਤੀ ਦੀ ਖੋਜ ਕਿਉਂ ਅਸਫਲ ਹੋ ਰਹੀ ਹੈ? ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਮਨ ਦੀ ਸ਼ਾਂਤੀ ਲਈ ਤੁਸੀਂ ਸਭ ਕੁਝ ਕਰਕੇ ਥੱਕ ਗਏ ਹੋ? ਗ੍ਰੰਥ ਪੜ੍ਹੇ ਹਨ, ਵਿਚਾਰਾਂ ਸੁਣੀਆਂ ਹਨ, ਘੰਟਿਆਂ ਬੱਧੀ ਬਹਿਸਾਂ ਕੀਤੀਆਂ ਹਨ, ਵੱਖ-ਵੱਖ ਪ੍ਰਚਾਰਕਾਂ ਤੇ ਫਲਾਸਫਰਾਂ ਨੂੰ ਸੁਣਿਆ ਹੈ, ਪਰ ਹੱਥ ਕੀ ਲੱਗਿਆ? ਸਿਰਫ ਹੋਰ ਜ਼ਿਆਦਾ ਚਿੰਤਾ, ਹੋਰ ਜ਼ਿਆਦਾ ਬੇਚੈਨੀ ਤੇ ਇੱਕ ਅਜਿਹਾ ਮਨ ਜੋ ਸ਼ਾਂਤ ਹੋਣ ਦੀ ਬਜਾਏ ਪਹਿਲਾਂ ਨਾਲੋਂ ਵੱਧ ਭਟਕ ਰਿਹਾ ਹੈ। ਜੇ ਇਹ ਕਹੀਏ ਕਿ ਜਿਸ ਚੀਜ਼ ਨੂੰ ਤੁਸੀਂ ਹੱਲ ਸਮਝ ਰਹੇ ਹੋ, ਉਹ ਤਾਂ ਅਸਲ ਵਿੱਚ ਸਮੱਸਿਆ ਹੈ। ਇਹ ਕੋਈ ਨਵਾਂ ਫਲਸਫਾ ਨਹੀਂ, ਸਗੋਂ ਇਹ ਉਹ ਗਹਿਰਾ ਰਾਜ ਹੈ ਜਿਸ ਤੋਂ ਭਗਤ ਕਬੀਰ ਜੀ ਨੇ ਸਦੀਆਂ ਪਹਿਲਾਂ ਪਰਦਾ ਚੁੱਕ ਦਿੱਤਾ ਸੀ। ਅੱਜ ਅਸੀਂ ਉਸ ਰੂਹਾਨੀ ਜਾਲ ਨੂੰ ਸਮਝਾਂਗੇ ਜਿਸ ਵਿੱਚ ਅਸੀਂ ਸਾਰੇ ਅਣਜਾਣੇ ਵਿੱਚ ਫਸੇ ਹੋਏ ਹਾਂ, ਅਤੇ ਕਬੀਰ ਜੀ ਦੀ ਬਾਣੀ ਰੌਸ਼ਨੀ ਵਿੱਚ ਉਸ ਤੋਂ ਬਾਹਰ ਨਿਕਲਣ ਦਾ ਰਸਤਾ ਦੱਸ ਰਹੀ ਹੈ। ਅੱਜ ਦੇ ਖੋਜੀ ਦੁਵਿਧਾ, ਗਿਆਨ ਜਾਂ ਬੋਝ। ਅੱਜ ਕੱਲ੍ਹ ਜਾਣਕਾਰੀ ਸਾਡੀ ਉਂਗਲਾਂ 'ਤੇ ਨੱਚਦੀ ਹੈ। ਮਨ 'ਚ ਥੋੜ੍ਹੀ ਜਿਹੀ ਵੀ ਬੇਚੈਨੀ ਹੁੰਦੀ ਹੈ, ਅਸੀਂ ਝੱਟ ਗੂਗਲ ਕਰਦੇ ਹਾਂ। ਮਨ ਨੂੰ ਸ਼ਾਂਤ ਕਿਵੇਂ ਕਰੀਏ? ਸਾਡੇ ਫੋਨ ਮੈਡੀਟੇਸ਼ਨ ਐਪ ਨਾਲ ਭਰੇ ਪਏ ਹਨ। ਸਾਡੀ YouTube ਹਿਸਟਰੀ ਰੂਹਾਨੀ ਗੁਰੂਆਂ ਦੇ ਭਾਸ਼ਣਾਂ ਨਾਲ ਭਰੀ ਹੋਈ ਹੈ। ਘਰਾਂ ਵਿੱਚ ਕਿਤਾਬਾਂ ਦੇ ਢੇਰ ਲੱਗੇ ਹੋਏ ਨੇ ਜੋ ਸ਼ਾਂਤੀ ਦੇ ਸੱਚ ਕਦਮ ਜਾਂ ਖੁਸ਼ੀ ਦੇ ਨਿਯਮ ਦੱਸਣ ਦਾ ਦਾਅਵਾ ਕਰਦੇ ਹਨ। ਅਸੀਂ ਇੱਕ ਵਿਚਾਰ ਸੁਣਦੇ ਹਾਂ, ਉਸ ਤੋਂ ਬਹੁਤ ਪ੍ਰਭਾਵਿਤ ਹੁੰਦੇ ਹਾਂ। ਫਿਰ ਕੋਈ ਦੂਜਾ ਵਿਚਾਰ ਸਾਹਮਣੇ ਆਉਂਦਾ ਹੈ ਜੋ ਪਹਿਲੇ ਦੇ ਬਿਲਕੁਲ ਉਲਟ ਹੁੰਦਾ ਹੈ। ਅਸੀਂ ਉਲਝਣ ਵਿੱਚ ਪੈ ਜਾਂਦੇ ਹਾਂ ਕਿਉਂਕਿ ਸਾਡੇ ਕੋਲ ਗਿਆਨ ਘੱਟ ਹੈ, ਸਾਡੇ ਕੋਲ ਵਿਵੇਕ ਨਹੀਂ ਹੈ। ਇਸ ਕਰਕੇ ਅਸੀਂ ਉਸ ਵਿੱਚ ਨਿਖੇੜਾ ਨਹੀਂ ਕਰ ਸਕਦੇ ਕਿ ਕਿਹੜਾ ਸੱਚ ਹੈ ਤੇ ਕਿਹੜਾ ਝੂਠ ਹੈ। ਅਸੀਂ ਫੇਸਬੁੱਕ ਤੇ ਵਟਸਐਪ ਗਰੁੱਪਾਂ 'ਤੇ ਯਾਰਾਂ ਦੋਸਤਾਂ ਨਾਲ ਬਹਿਸ ਕਰਦੇ ਹਾਂ ਕਿ ਕਿਹੜਾ ਰਾਹ ਸਹੀ ਹੈ, ਕਿਹੜਾ ਯੋਗ ਬਿਹਤਰ ਹੈ ਜਾਂ ਗਿਆਨ ਯੋਗ। ਸਭ ਕੁਝ ਛੱਡ ਦਈਏ ਜਾਂ ਦੁਨੀਆ 'ਚ ਰਹਿ ਕੇ ਹੀ ਭਗਤੀ ਕਰੀਏ। ਇਹ ਸਭ ਦਾ ਨਤੀਜਾ ਕੀ ਹੁੰਦਾ ਹੈ? ਸਾਡਾ ਮਨ ਇੱਕ ਚੱਲਦੀ ਫਿਰਦੀ ਲਾਇਬ੍ਰੇਰੀ ਬਣ ਜਾਂਦਾ ਹੈ। ਇੱਕ ਅਜਿਹੀ ਲਾਇਬ੍ਰੇਰੀ ਜਿੱਥੇ ਪਾਣੀ ਬਾਰੇ ਹਜ਼ਾਰਾਂ ਕਿਤਾਬਾਂ ਨੇ, ਪਾਣੀ ਦਾ ਕੈਮੀਕਲ ਫਾਰਮੂਲਾ, ਪਾਣੀ ਦੇ ਫਾਇਦੇ, ਦੁਨੀਆ ਦਾ ਸਭ ਤੋਂ ਪਵਿੱਤਰ ਨਦੀਆਂ ਦਾ ਪਾਣੀ, ਸਭ 'ਤੇ ਕਿਤਾਬਾਂ ਮੌਜੂਦ ਹਨ। ਪਰ ਹਾਲਾਤ ਦੇਖੋ, ਉਸ ਲਾਇਬ੍ਰੇਰੀ ਦਾ ਰਖਵਾਲਾ ਜਾਨੀ ਸਾਡਾ ਆਪਣਾ ਮਨ ਪਿਆਸ ਨਾਲ ਮਰ ਰਿਹਾ ਹੈ। ਉਸ ਕੋਲ ਪਾਣੀ ਬਾਰੇ ਸਾਰੀ ਜਾਣਕਾਰੀ ਹੈ, ਪਰ ਪੀਣ ਲਈ ਪਾਣੀ ਦੀ ਇੱਕ ਹੀ ਬੂੰਦ ਵੀ ਨਹੀਂ ਹੈ। ਸਾਨੂੰ ਇਹ ਨਹੀਂ ਪਤਾ ਹੈ ਕਿ ਮਨ ਦੀ ਖੁਰਾਕ ਕੀ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਹੁਣ ਜਿਹੜਾ ਮਨ ਹੈਗਾ, ਉਹ ਬ੍ਰਹਮ ਦਾ ਹੀ ਜਿਹੜਾ ਆਪਣਾ ਮੂਲ ਹੈ, ਉਹਦਾ ਹੀ ਧਿਆਨ ਹੈ। ਹੁਣ ਉਹਦੀ ਜਿਹੜੀ ਜ਼ਰੂਰਤ ਹੈ ਉਹ ਤਾਂ ਸੱਚ ਹੈ, ਸੱਚ ਦਾ ਗਿਆਨ ਹੈ, ਗੁਰਬਾਣੀ ਦਾ ਉਪਦੇਸ਼ ਹੈ। ਪਰ ਉਹ ਭੁਲੇਖੇ ਵਿੱਚ ਮਾਇਆ ਦੀਆਂ ਇੱਛਾਵਾਂ ਦੇ ਵਿੱਚੋਂ ਸੁੱਖ ਭਾਲਦਾ ਹੈ, ਇਸ ਕਰਕੇ ਉਹ ਦੁਖੀ ਹੁੰਦਾ ਹੈ। ਇਹ ਹਾਲਾਤ ਸਾਡੀ ਹੈ। ਸਾਡੇ ਕੋਲ ਸ਼ਾਂਤੀ ਬਾਰੇ ਬਹੁਤ ਜਾਣਕਾਰੀ ਹੈ, ਪਰ ਸ਼ਾਂਤੀ ਦਾ ਅਨੁਭਵ ਬਿਲਕੁਲ ਨਹੀਂ। ਅਸੀਂ ਸ਼ਬਦਾਂ ਦੇ ਜੰਗਲ ਵਿੱਚ ਇਸ ਤਰ੍ਹਾਂ ਗਵਾਚ ਗਏ ਹਾਂ ਕਿ ਮੰਜ਼ਿਲ ਹੋਰ ਵੀ ਦੂਰ ਹੁੰਦੀ ਜਾ ਰਹੀ ਹੈ। ਪਰ ਇਹ ਕੋਈ ਅੱਜ ਦੀ ਸਮੱਸਿਆ ਨਹੀਂ, ਇਹ ਜਾਲ ਓਨਾ ਹੀ ਪੁਰਾਣਾ ਹੈ, ਭਰਮ ਜਾਲ, ਜਿੰਨਾ ਮਨੁੱਖ ਦੀ ਸੋਚ ਦੀ ਖੋਜ। ਤੇ ਸੈਂਕੜੇ ਸਾਲ ਪਹਿਲਾਂ ਕਾਸ਼ੀ ਦੀਆਂ ਗਲੀਆਂ ਮਹਾਨ ਸੰਤ ਕਬੀਰ ਜੀ ਨੇ ਭਰਮ ਜਾਲ ਨੂੰ ਬੜੀ ਬਰੀਕੀ ਨਾਲ ਸਮਝਿਆ ਤੇ ਇਸ ਦਾ ਪਰਦਾਫਾਸ਼ ਕੀਤਾ। ਜਿਹੜੇ ਦੂਸਰੇ ਧਰਮ ਦੇ ਝੂਠ ਦੇ ਪ੍ਰਚਾਰ ਵਾਲੇ ਹੁੰਦੇ ਹਨ, ਉਹ ਜਦੋਂ ਕੋਈ ਸੱਚ ਦੀ ਗੱਲ ਕਰਦਾ ਹੈ ਉਸ ਨੂੰ ਬਦਨਾਮ ਕਰਦੇ ਹਨ। ਇਹ ਤਾਂ ਨਾਸਤਿਕ ਹੈ, ਇਹ ਤਾਂ ਸੱਚ ਦਾ ਵਿਰੋਧ ਕਰ ਰਿਹਾ, ਕਿਉਂਕਿ ਜਿਹੜਾ ਉਹਨਾਂ ਨੇ ਝੂਠ ਫੈਲਾਇਆ ਹੁੰਦਾ ਹੈ ਉਹ ਸੱਚ ਹੁੰਦਾ ਨਹੀਂ। ਜਦੋਂ ਕੋਈ ਸੱਚ ਦੀ ਗੱਲ ਕਰਦਾ ਤੇ ਉਹ ਉਹਨੂੰ ਝੂਠ ਕਹਿ ਕੇ ਲੋਕਾਂ ਨੂੰ ਉਹ ਤੋਂ ਪਰੇ ਕਰਨ ਦਾ ਯਤਨ ਕਰਦੇ ਹਨ, ਕਿਉਂਕਿ ਜਿਹੜਾ ਸੰਗਤ ਹੁੰਦੀ ਹੈ ਉਹਨਾਂ ਕੋਲ ਗਿਆਨ ਨਹੀਂ ਹੁੰਦਾ। ਇਸ ਕਰਕੇ ਉਹ ਇਹਨਾਂ ਭਰਮ ਜਾਲੀਆਂ ਦੇ ਚੱਕਰ ਵਿੱਚ ਫਸ ਜਾਂਦੇ ਹਨ। ਆਓ ਭਗਤ ਕਬੀਰ ਜੀ ਦਾ ਇਹ ਸ਼ਲੋਕ ਸਮਝਣ ਦੀ ਕੋਸ਼ਿਸ਼ ਕਰੀਏ। ਸੂਖ ਨ ਏ ਜੁਗ, ਕਰੇ ਜੋ ਬਹੁਤੇ ਮੀਤ। ਜੋ ਚਿਤ ਰਾਖੇ ਏਕ ਸਿਉ, ਤੇ ਸੁਖ ਪਾਵੈ ਨੀਤ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਇਸ ਯੁੱਗ ਵਿੱਚ, ਇਸ ਸਮੇਂ ਵਿੱਚ ਸੁੱਖ ਨਹੀਂ ਹੈ ਜੇ ਆਪਾਂ ਬਹੁਤੇ ਮਿੱਤਰ ਬਣਾ ਲਈਏ, ਕਿਉਂਕਿ ਮਿੱਤਰ ਬਣਾਉਣ ਦੇ ਲਈ ਆਪਣਾ ਧਿਆਨ ਉਹਨਾਂ ਮਿੱਤਰਾਂ ਦੀਆਂ ਸੋਚਾਂ, ਵਿਚਾਰਾਂ, ਉਹਦੀ ਸੋਚ ਦੇ ਵਿੱਚ ਹੀ ਫਸਿਆ ਰਹੇਗਾ। ਇਸ ਕਰਕੇ ਉਹਨਾਂ ਦੇ ਨਾਲ ਚਿੱਤ ਲਾਵਾਂਗੇ, ਉਹਨਾਂ ਦੇ ਨਾਲ ਜੇ ਆਪਾਂ
ਅਟੈਚਮੈਂਟ ਕਰਾਂਗੇ ਤਾਂ ਉਹਦੇ ਨਾਲ ਸੁੱਖ ਪੈਦਾ ਨਹੀਂ ਹੋਊਗਾ। ਜੋ ਚਿੱਤ ਰਾਖੇ ਏਕ ਸਿਉ ਤੇ ਸੁੱਖ ਪਾਵੈ ਨੀਤ। ਜੇ ਉਹਨਾਂ ਦੀ ਬਜਾਏ ਆਪਾਂ ਚਿੱਤ ਜਿਹੜਾ ਹੈਗਾ, ਆਪਣਾ ਜਿਹੜਾ ਧਿਆਨ ਹੈਗਾ ਸੱਚ ਵਿੱਚ ਲਾਈਏ ਤਾਂ ਆਪਾਂ ਨੂੰ ਸੁੱਖ ਹੋ ਸਕਦਾ ਹੈ। ਸੁੱਖ ਕਿਉਂ ਹੋ ਸਕਦਾ ਹੈ? ਕਿਉਂਕਿ ਜਿੰਨੇ ਵੀ ਆਪਣੇ ਦੋਸਤ ਮਿੱਤਰ ਜੇ ਆਪਾਂ ਨੂੰ ਗਿਆਨ ਨਹੀਂ ਤਾਂ ਉਹਨਾਂ ਨੂੰ ਵੀ ਗਿਆਨ ਨਹੀਂ ਹੈ, ਅਤੇ ਉਹ ਸਾਰੀਆਂ ਅਗਿਆਨ ਦੀਆਂ, ਮਾਇਆ ਦੀਆਂ ਇੱਛਾਵਾਂ ਦੀਆਂ ਗੱਲਾਂ ਕਰਨਗੇ। ਉਹ ਸਭ ਜੋ ਕੁਛ ਹੈਗਾ ਉਹ ਝੂਠ ਹੈਗਾ, ਅਤੇ ਉਹਦੀਆਂ ਗੱਲਾਂ ਦੇ ਕਰਕੇ ਆਪਣੇ ਮਨ 'ਤੇ ਜਿਹੜਾ ਅਸਰ ਪੈਂਦਾ ਉਹਦੇ ਨਾਲ ਮਨ ਮੈਲਾ ਹੋ ਜਾਂਦਾ। ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਹੀਂ ਹੋਏ। ਅਤੇ ਉਹਨਾਂ ਜਿਹੜੀਆਂ ਗੱਲਾਂ ਦੇ ਨਾਲ ਮਨ ਨੂੰ ਮੈਲ ਲੱਗਦੀ ਹੈ, ਮਨ ਵਿੱਚ ਵੀ ਇੱਛਾਵਾਂ ਪੈਦਾ ਹੁੰਦੀਆਂ ਹਨ। ਅਤੇ ਜੇ ਆਪਾਂ ਸਰੀਰ ਨੂੰ ਧੋਣ ਨੂੰ ਹੀ ਮਨ ਨੂੰ ਧੋਣਾ ਮੰਨਦੇ ਹਾਂ ਤਾਂ ਫਿਰ ਤਾਂ ਉਹਦੇ ਨਾਲ ਹੋਰ ਵੀ ਅਗਿਆਨਤਾ ਵੱਧਦੀ ਹੈਗੀ ਆ। ਕਿਉਂਕਿ ਆਪਾਂ ਨੂੰ ਇਹ ਨਹੀਂ ਪਤਾ ਹੈ ਕਿ ਜੇ ਮਨ ਨੂੰ ਧੋਣਾ ਉਹਨੂੰ ਤਾਂ ਸ਼ਬਦ ਨਾਲ, ਸੱਚ ਨਾਲ ਧੋਤਾ ਜਾ ਸਕਦਾ ਹੈਗਾ। ਹੋਰ ਪਾਣੀ ਦੇ ਨਾਲ ਤਾਂ ਸਿਰਫ ਸਰੀਰ ਧੋਤਾ ਜਾਂਦਾ ਹੈ। ਅਤੇ ਇਸ ਕਰਕੇ ਜਦੋਂ ਆਪਾਂ ਸੱਚ ਨਾਲ ਚਿੱਤ ਲਵਾਂਗੇ, ਜੋ ਆਪਣੇ ਅੰਦਰ ਅਗਿਆਨਤਾ ਹੋਵੇਗੀ ਉਹ ਧੋਤੀ ਜਾਏਗੀ। ਅਤੇ ਉਸ ਤੋਂ ਬਾਅਦ ਫਿਰ ਆਪਣਾ ਜਿਹੜਾ ਮਨ ਹੌਲੀ ਹੌਲੀ ਸੱਚ ਨੂੰ ਸਮਝਣ ਲੱਗੇਗਾ, ਹੁਕਮ ਦੇ ਵਿੱਚ ਚੱਲਣ ਲੱਗੇਗਾ, ਅਤੇ ਉਹਦੇ ਨਾਲ ਜਿਹੜਾ ਆਪਣੇ ਅੰਦਰ ਸ਼ਾਂਤੀ ਪੈਦਾ ਹੋਊਗੀ। ਕਿਉਂਕਿ ਜਿਹੜਾ ਸੱਚ ਹੈਗਾ, ਸੱਚ ਹਮੇਸ਼ਾ ਰਹਿਣ ਵਾਲਾ ਹੈ, ਅਤੇ ਸੱਚ ਵਿੱਚ ਜਿਹਦਾ ਧਿਆਨ ਲੱਗੂਗਾ, ਜੈਸਾ ਸੇਵੇ ਤੈਸਾ ਹੋਏ। ਜਿੱਦਾਂ ਦੀ ਕੋਈ ਸੇਵਾ ਕਰਦਾ ਹੈ, ਕੋਈ ਚੀਜ਼ ਨੂੰ ਸਮਝ ਰਿਹਾ ਹੈ, ਉਸ ਤਰ੍ਹਾਂ ਦਾ ਉਸਦਾ ਸੁਭਾਅ ਬਣਦਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ। ਹੁਣ ਕਬੀਰ ਜੀ ਕਹਿੰਦੇ ਹਨ ਕਿ ਜਿਹੜਾ ਮਰਨਾ, ਜਿਹੜਾ ਸਰੀਰ ਦਾ ਮਰਨਾ ਹੈਗਾ, ਉਹ ਤੋਂ ਸਾਰਾ ਸੰਸਾਰ ਡਰਦਾ ਹੈ, ਪਰ ਮੇਰੇ ਮਨ ਵਿੱਚ ਉਹਦੇ ਨਾਲ ਆਨੰਦ ਪੈਦਾ ਹੁੰਦਾ ਹੈ ਜਦੋਂ ਮੈਂ ਇਸ ਮਰਨੇ ਬਾਰੇ ਸੋਚਦਾ ਹਾਂ ਜਾਂ ਜਦੋਂ ਇਸ ਮਰਨੇ ਨੂੰ ਸਮਝਦਾ ਹਾਂ। ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ। ਕਿਉਂਕਿ ਇਸ ਸਰੀਰ ਦੇ ਗਿਆਨ ਤੋਂ ਜਦੋਂ ਆਪਾਂ ਉੱਪਰ ਉੱਠ ਜਾਂਦੇ ਹਨ, ਫਿਰ ਪੂਰਨ ਆਨੰਦ ਹੁੰਦਾ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕਟੇ, ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਸਤਿਗੁਰ ਅਮਰਦਾਸ ਜੀ ਦਾ ਇਹ ਵਾਕ ਹੈ ਕਿ ਆਨੰਦ ਆਨੰਦ ਤਾਂ ਸਾਰੇ ਕਹਿੰਦੇ ਹਨ, ਪਰ ਆਨੰਦ ਜਿਹੜਾ ਹੈ ਉਹ ਗੁਰੂ ਤੋਂ ਜਾਣਿਆ ਜਾਂਦਾ ਹੈ। ਹੁਣ ਗੁਰੂ ਜਿਹੜਾ ਹੈਗਾ, ਸ਼ਬਦ ਗੁਰੂ ਜਿਹੜਾ ਹੈਗਾ, ਉਹ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਗੱਲ ਹੈਗੀ ਆ। ਉਹ ਬਿਨਾਂ ਕੰਨਾਂ ਤੋਂ ਸੁਣਨ ਵਾਲੀ ਤਾਂ ਕਿਸੇ ਨੂੰ ਸਮਝ ਹੈ ਨਹੀਂ ਗੀ, ਪਰ ਉਵੇਂ ਆਨੰਦ ਆਨੰਦ ਦੀਆਂ ਗੱਲਾਂ ਕਰਦੇ ਹਨ। ਹੁਣ ਜਾਣਿਆ ਆਨੰਦ ਸਦਾ ਗੁਰ ਤੇ, ਜਿਹੜਾ ਆਨੰਦ ਸਦਾ ਰਹਿਣ ਵਾਲਾ ਹੈਗਾ, ਉਹ ਗਿਆਨ ਦੀ ਕਿਰਪਾ ਨਾਲ ਜਾਣਿਆ ਜਾਂਦਾ ਹੈ। ਜਿਸ 'ਤੇ ਪਰਮੇਸ਼ਰ ਕਿਰਪਾ ਕਰਦਾ ਹੈ ਉਹਨੂੰ ਗਿਆਨ ਦਿੰਦਾ ਹੈ, ਕਿਰਪਾ ਕਰਦਾ, ਉਹਦੇ ਕਿਲ ਵਿਖ ਕੱਟੇ ਜਾਂਦੇ ਹਨ, ਅਤੇ ਉਹਦੇ ਅੰਦਰ ਜਿਹੜਾ ਗਿਆਨ ਅੰਜਨ ਸਾਰ ਗਿਆਨ ਪ੍ਰਗਟ ਹੋ ਜਾਂਦਾ ਹੈਗਾ। ਕਿਲ ਵਿਖ ਕੀ ਹੈਗਾ? ਮਾਇਆ ਦੀਆਂ ਇੱਛਾਵਾਂ ਜਿਹੜੀਆਂ ਆਪਣੇ ਅੰਦਰ ਕਿਲ ਦੀ ਤਰ੍ਹਾਂ ਗੱਡੀਆਂ ਹੋਈਆਂ ਹਨ, ਜਿੰਨਾ ਚਿਰ ਉਹ ਅੰਦਰ ਹਨ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਕਿਉਂਕਿ ਮਾਇਆ ਇਹ ਅੱਗ ਹੈਗੀ ਆ, ਇਹ ਕਰਤੇ ਦਾ ਖੇਲ ਹੈਗਾ। ਜਿੰਨਾ ਚਿਰ ਇਹ ਅੰਦਰ ਹੈਗੀਆਂ ਅਤੇ ਅੱਗ ਬਲਦੀ ਰਹੇਗੀ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਹੁਣ ਅੰਦਰ ਜਿਹੜਾ ਹੈਗਾ ਮੋਹ ਜਿਹਨਾਂ ਦਾ ਟੁੱਟ ਗਿਆ, ਮੋਹ ਕਾਹਦੇ ਨਾਲ ਟੁੱਟ ਗਿਆ? ਮਾਇਆ ਦੀਆਂ ਇੱਛਾਵਾਂ ਨਾਲੋਂ ਟੁੱਟ ਗਿਆ। ਗੁਰਬਾਣੀ ਦੇ ਉਪਦੇਸ਼ ਨੂੰ ਆਪਾਂ ਸੁਣ ਕੇ ਮੰਨਦੇ ਹਾਂ, ਉਹਦੇ ਨਾਲ ਆਪਾਂ ਮਨ ਨੂੰ ਸਵਾਰਦੇ ਹਾਂ। ਮਨ ਜਿਹੜਾ ਆਪਣੀ ਮਰਜ਼ੀ ਪਿੱਛੇ ਚੱਲਦਾ, ਉਹਨੂੰ ਆਪਾਂ ਮਨ ਦੀ ਮਰਜ਼ੀ ਰੋਕ ਕੇ ਗੁਰਬਾਣੀ ਦੇ ਹੁਕਮ ਅਨੁਸਾਰ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਚੱਲਣ ਦੀ ਗੱਲ ਸਮਝਾਉਂਦੇ ਹਾਂ। ਅਤੇ ਹੌਲੀ ਹੌਲੀ ਜਦੋਂ ਸਮਝ ਆਉਂਦਾ, ਫਿਰ ਇਹਦੇ ਅੰਦਰੋਂ ਜਿਹੜਾ ਮਾਇਆ ਦੀਆਂ ਇੱਛਾਵਾਂ ਕਰਨੀਆਂ ਇਹ ਬੰਦ ਕਰ ਦਿੰਦਾ ਹੈ। ਇਸ ਤਰ੍ਹਾਂ ਜਿਹੜਾ ਸੱਚਾ ਸ਼ਬਦ ਹੈਗਾ, ਗੁਰਬਾਣੀ ਦਾ ਉਪਦੇਸ਼ ਹੈ, ਉਹ ਇਹਨੂੰ ਸਵਾਰ ਰਿਹਾ ਹੈਗਾ। ਨਾਨਕ ਜੀ ਕਹਿੰਦੇ ਇਹੋ ਹੀ ਆਨੰਦ ਹੈ। ਇਹ ਆਨੰਦ ਜਿਹੜਾ ਗਿਆਨ ਤੋਂ ਸਮਝ ਆਉਂਦਾ ਹੈਗਾ। ਹੁਣ ਇਸ ਤਰ੍ਹਾਂ ਭਗਤ ਕਬੀਰ ਜੀ ਵੀ ਕਹਿ ਰਹੇ ਹਨ, ਦੋ ਤਰ੍ਹਾਂ ਦਾ ਮਰਨਾ। ਜਿਹੜੇ ਸੰਸਾਰੀ ਲੋਕ ਉਹ ਸਰੀਰ ਦੇ ਮਰਨ ਨੂੰ ਮਰਨਾ ਮੰਨਦੇ ਹਨ। ਜਿਹੜੇ ਗੁਰਮੁਖ ਹੁੰਦੇ ਹਨ ਉਹ ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਜਦੋਂ ਛੱਡ ਦਿੰਦੇ ਹਨ, ਮਨ ਦੀਆਂ ਇੱਛਾਵਾਂ ਤੋਂ ਉੱਪਰ ਉੱਠ ਜਾਂਦੇ ਹਨ, ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਸਮਾਪਤ ਕਰ ਲੈਂਦੇ ਹਨ, ਤਾਂ ਉਹ ਇਸ ਨੂੰ ਮਰਨਾ ਕਹਿੰਦੇ ਹਨ। ਅਤੇ ਇਸ ਮਰਨੇ ਦੇ ਨਾਲ ਜਿਹੜਾ ਬੰਦਾ ਜਿਉਂਦੇ ਜੀ ਜੀਵਨ ਮੁਕਤ ਸੋ ਆਖੀਐ, ਮਰ ਜੀਵੇ ਮਰੀਆ। ਜਿਹੜਾ ਜੀਵਨ ਮੁਕਤ ਕਿਹਨੂੰ ਕਹਿੰਦੇ ਆ? ਜਿਹੜਾ ਜਿਉਂਦੇ ਜੀ ਆਪਣੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈ, ਉਹਨੂੰ ਜੀਵਨ ਮੁਕਤ ਕਹਿੰਦੇ ਹਨ। ਅਤੇ ਉਹਦੇ ਅੰਦਰ ਫਿਰ ਇਹ ਜਿਹੜਾ ਆਨੰਦ ਪੈਦਾ ਹੁੰਦਾ ਹੈ। ਇਸ ਮਰਨੇ ਦੇ ਨਾਲ ਜਿਹੜਾ ਹੈਗਾ ਪੂਰਨ ਪਰਮ ਆਨੰਦ ਦੀ ਅਵਸਥਾ, ਤੁਰੀ ਅਵਸਥਾ ਪ੍ਰਾਪਤ ਹੁੰਦੀ ਹੈ। ਪਰ ਜਿਹੜਾ ਸੰਸਾਰੀ ਮਰਨਾ ਹੈਗਾ, ਕਿਉਂਕਿ ਸੰਸਾਰੀ ਮਰਨਾ ਜਿਹੜਾ ਹੈਗਾ
ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ, ਗੁਰ ਸਾਖੀ ਜਾਗੀ। ਹੁਣ ਜਨਮ ਮਰਨ ਦਾ ਭਰਮ ਹੈਗਾ। ਜਦੋਂ ਗੋਬਿੰਦ ਆਪਣੇ ਮੂਲ ਦੀ ਸਮਝ ਆ ਜਾਂਦੀ ਹੈ, ਜਦੋਂ ਉਹਦੇ ਵਿੱਚ ਮਨ ਸਮਾ ਜਾਂਦਾ ਹੈ, ਬਾਹਰਮੁਖੀ ਤੋਂ ਅੰਤਰਮੁਖੀ ਧਿਆਨ ਹੋ ਜਾਂਦਾ ਹੈ, ਫਿਰ ਇਹ ਜਿਹੜਾ ਜਨਮ ਮਰਨ ਦਾ ਚੱਕਰ ਆ ਇਹਦੀ ਸਮਝ ਪੈਂਦੀ ਹੈ ਕਿ ਇੱਕ ਭਰਮ ਹੈਗਾ। ਜੀਵਤ ਸੁਣ, ਜਦੋਂ ਹੁਣ ਜਿਉਂਦੇ ਜੀ ਇਹ ਮਾਂ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਤੇ ਸੰਸਾਰ ਲਈ ਇਹ ਮਰਿਆ ਹੀ ਹੋਇਆ ਹੈਗਾ। ਜਦੋਂ ਕੋਈ ਸਿਆਣਾ ਬੰਦਾ ਘਰ ਵਿੱਚ ਬੈਠਾ ਹੈ, ਉਹਦੀ ਬੱਚੇ ਗੱਲ ਨਹੀਂ ਸੁਣਦੇ, ਤਾਂ ਫਿਰ ਉਹ ਸੰਸਾਰ ਵੱਲੋਂ ਤਾਂ ਉਹਦੀ ਜੇ ਪੁੱਛ ਨਹੀਂ ਤਾਂ ਉਹ ਮਰਿਆ ਹੀ ਹੋਇਆ ਹੈਗਾ। ਇਸ ਤਰ੍ਹਾਂ ਜਿਹੜਾ ਸੰਸਾਰ ਦੀ ਦੌੜ ਵਿੱਚੋਂ ਬਾਹਰ ਨਿਕਲ ਜਾਂਦਾ ਹੈਗਾ। ਬਾਹਰ ਨਿਕਲਣ ਨੂੰ ਹੀ ਭਗਤ ਜੀ ਮਰਨਾ ਕਹਿੰਦੇ ਹਨ। ਤੇ ਇਹ ਜਿਹੜਾ ਮਰਨੇ ਨੂੰ ਪਾ ਲੈਂਦਾ ਹੈ, ਉਹਨੂੰ ਪੂਰਨ ਪਰਮ ਆਨੰਦ ਦੀ ਅਵਸਥਾ ਪ੍ਰਾਪਤ ਹੋ ਜਾਂਦੀ ਹੈਗੀ ਆ। ਇਸ ਕਰਕੇ ਜਿਹੜਾ ਆਪਣੇ ਵਿੱਚ ਸ਼ਬਦ ਭੇਦ ਹੈਗਾ, ਇਹ ਹੁਣ ਆਪਾਂ ਨੂੰ ਲੱਗਦਾ ਹੈ ਕਿ ਜੇ ਮਰ ਗਏ ਤਾਂ ਫਿਰ ਭਗਤੀ ਕਿਹਨੇ ਕਰਨੀ। ਭਗਤ ਜੀ ਅਨੁਸਾਰ ਮਰਨਾ ਜਿਹੜਾ ਮਨ ਦੀਆਂ ਇੱਛਾਵਾਂ ਨੂੰ ਮਾਰਨ ਨੂੰ ਮਰਨਾ ਕਹਿੰਦੇ ਹਨ, ਪਰ ਸੰਸਾਰੀ ਜਿਹੜਾ ਭਾਸ਼ਾ ਹੈਗੀ ਉਹਦੇ ਵਿੱਚ ਆਪਾਂ ਸਰੀਰ ਦੇ ਮਰਨ ਨੂੰ ਮਰਨਾ ਕਹਿੰਦੇ ਹਨ। ਇਸ ਤਰ੍ਹਾਂ 180 ਡਿਗਰੀ ਦਾ ਇਹ ਆਪਸ ਵਿੱਚ ਫਰਕ ਹੈ। ਤਾਂ ਕਿਹਾ ਗਿਆ ਕਿ ਭਗਤਾਂ ਤੇ ਸੰਸਾਰੀਆਂ ਜੋੜ ਨਾ ਆਵੇ ਰਾਸ। ਭਗਤ ਜੀ ਗੱਲ ਹੋਰ ਕਰਦੇ ਹੁੰਦੇ ਆ ਤੇ ਸੰਸਾਰੀ ਹੋਰ ਕਰਦੇ ਹਨ। ਇਸ ਕਰਕੇ ਇਹਨੂੰ ਸਮਝਣਾ ਜਿਹੜਾ ਇਹ ਪਰਮੇਸ਼ਰ ਦੀ ਕਿਰਪਾ ਦੇ ਨਾਲ, ਜਿਸ ਨੂੰ ਤੂੰ ਜਨਾਹੇ ਸੋਈ ਜਨ ਜਾਣੇ, ਉਹ ਹੀ ਜਾਣਦਾ ਜਿਸ ਨੂੰ ਉਹ ਸਮਝਾਉਂਦਾ ਹੈ। ਪਰਮੇਸ਼ਰ ਉੱਤੇ ਕਿਰਪਾ ਕਰਦਾ ਹੈ। ਰਾਮ ਪਦਾਰਥ ਪਾਏ ਕੇ ਕਬੀਰਾ, ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਭਗਤ ਕਬੀਰ ਜੀ ਇੱਥੇ ਕਹਿ ਰਹੇ ਹਨ ਕਿ ਜੇ ਤੈਨੂੰ ਸੱਚ ਦੇ ਗਿਆਨ ਦੀ ਸਮਝ ਹੈਗੀ ਹੈ, ਜੇ ਤੈਨੂੰ ਰਾਮ ਪਦਾਰਥ ਦਾ ਮਤਲਬ ਹੈਗਾ ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋਂ ਦੇ ਦ੍ਰਿੜਾਏ। ਹੁਣ ਜਿਹਨੂੰ ਗਿਆਨ ਦੀ ਆਪਣੇ ਮੂਲ ਦੀ ਸਮਝ ਆ ਜਾਂਦੀ ਹੈ, ਉਹਨੂੰ ਰਾਮ ਪਦਾਰਥ ਵੀ ਕਿਹਾ ਗਿਆ, ਉਹਨੂੰ ਗਿਆਨ ਪਦਾਰਥ ਵੀ ਕਿਹਾ ਗਿਆ ਹੈ, ਉਹਨੂੰ ਅਮਰ ਪਦਾਰਥ ਵੀ ਕਿਹਾ ਗਿਆ, ਉਹਨੂੰ ਪ੍ਰੇਮ ਪਦਾਰਥ ਵੀ ਕਿਹਾ ਗਿਆ ਹੈ। ਤੇ ਕਹਿੰਦੇ ਜੇ ਇਹ ਤੈਨੂੰ ਮਿਲ ਗਿਆ ਹੈ, ਇਹਦਾ ਜਿਹੜਾ ਪ੍ਰਚਾਰ ਹੈਗਾ ਉਹ ਹਰ ਜਗ੍ਹਾ ਨਹੀਂ ਕੀਤਾ ਜਾ ਸਕਦਾ। ਹਰ ਬੰਦਾ ਇਹਨੂੰ ਸਮਝ ਨਹੀਂ ਸਕਦਾ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਹਿੰਦੇ ਨਾ ਇਹਦਾ ਕੋਈ ਬਾਜ਼ਾਰ ਲੱਗਦਾ ਹੈ, ਤੇ ਜੇ ਬਾਜ਼ਾਰ ਵਿੱਚ ਲੈ ਵੀ ਜਾਓ ਤਾਂ ਉੱਥੇ ਪਾਰਖੂ ਨਹੀਂ, ਉੱਥੇ ਕਿਸੇ ਨੂੰ ਇਹਦੇ ਬਾਰੇ ਸਮਝ ਨਹੀਂ ਹੈਗੀ ਹੈ, ਤੇ ਨਾ ਇਹਦਾ ਕੋਈ ਗਾਹਕ ਹੈ ਤੇ ਨਾ ਇਹਦਾ ਕੋਈ ਮੁੱਲ ਹੈਗਾ। ਅਮੁੱਲ ਗੁਣ ਅਮੁੱਲ ਵਪਾਰ ਹੈ ਕਿ ਅਮੁੱਲ ਗੁਣਾਂ ਦੀ ਵਿਚਾਰ ਹੈ ਤੇ ਇਹਦਾ ਕੋਈ ਮੁੱਲ ਨਹੀਂ ਹੈਗਾ, ਕਿਉਂਕਿ ਮਨ ਦੇ ਰਾਮ ਲਿਆ ਹੈ ਮੋਲ। ਹੁਣ ਮਨ ਕੋਈ ਵੇਚਣਾ ਨਹੀਂ ਚਾਹੁੰਦਾ। ਜਿੰਨਾ ਚਿਰ ਮਨ ਨਹੀਂ ਵੇਚਣਾ ਚਾਹੁੰਦਾ, ਉਨਾ ਚਿਰ ਇਹਨੂੰ ਸੱਚ ਦਾ ਗਿਆਨ ਹੋ ਨਹੀਂ ਸਕਦਾ। ਮਨ ਵੇਚੇ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਸ। ਜਿਹੜਾ ਮਨ ਨੂੰ ਸੱਚੇ ਗਿਆਨ ਦੇ ਅੱਗੇ ਕੰਪਲੀਟ ਸਰੈਂਡਰ ਕਰ ਦਿੰਦਾ ਹੈ, ਆਤਮ ਸਮਰਪਣ ਕਰ ਦਿੰਦਾ ਹੈ, ਉਹਨੂੰ ਉਹ ਫਿਰ ਸੱਚ ਦਾ ਗਿਆਨ ਮਨ ਦੇ ਉੱਤੇ ਲੱਦਦਾ ਹੈ, ਉਹਨੂੰ ਇਹਦੀ ਸਮਝ ਪੈਂਦੀ ਹੈਗੀ ਆ। ਪਰ ਇੱਥੇ ਜਿਹੜਾ ਸੰਸਾਰ ਵਿੱਚ ਆ, ਲੋਕਾਂ ਦੀ ਜਿਹੜੀ ਦੌੜ ਹੈਗੀ ਆ, ਉਹ ਸੰਸਾਰੀ ਇੱਛਾਵਾਂ ਦੀ ਹੈਗੀ। ਇਸੇ ਕਰਕੇ ਜਿਹੜਾ ਜਿੰਨੇ ਵੀ ਧਾਰਮਿਕ ਸਥਾਨ ਹਨ, ਉਹਨਾਂ 'ਤੇ ਜਿਹੜਾ ਅਸਲੀ ਸੱਚ ਦੀ ਗੱਲ ਨਹੀਂ ਹੁੰਦੀ, ਇੱਛਾ ਪੂਰਤੀ ਦੀਆਂ ਗੱਲਾਂ ਹੁੰਦੀਆਂ ਕਿ ਆਹ ਕਰਾ ਲਓ ਤੁਹਾਡਾ ਆਹ ਹੋ ਜਾਏਗਾ, ਅਤੇ ਆਹ ਕਰਾ ਲਓ ਤੁਹਾਡਾ ਇਹ ਹੋ ਜਾਏਗਾ। ਸੱਚ ਦੇ ਗਿਆਨ ਦੀ ਗੱਲ ਜਿਹੜੀ ਹੈਗੀ ਆ, ਜਿਹੜੇ ਗੁਰਮੁਖ ਹੁੰਦੇ ਹਨ ਉਹ ਥੋੜ੍ਹੇ ਹੀ ਹੁੰਦੇ ਹਨ, ਅਤੇ ਉਹ ਜਿਹੜੀ ਗੱਲ ਫਿਰ ਉਹ ਜਿਹਨੂੰ ਕਿਤੇ ਲੋੜ ਹੁੰਦੀ ਹੈ ਗਿਆਨ ਨੂੰ ਸਮਝਦਾ ਹੈਗਾ। ਨਹੀਂ ਤਾਂ ਜਿਹੜੇ ਬਾਕੀ ਝੂਠ ਹੈਗਾ ਉਹ ਤਾਂ ਹਰ ਜਗ੍ਹਾ ਹੀ ਵਿਕਦਾ ਪਿਆ ਹੈਗਾ, ਅਤੇ ਉਹਦਾ ਲੋਕ ਮੁੱਲ ਵੀ ਤਾਰ ਰਹੇ ਹਨ। ਮਾਇਆ ਦੀਆਂ ਚੀਜ਼ਾਂ ਦੇ ਦੇ ਕੇ ਬਾਬਿਆਂ ਨੂੰ ਉਹਦਾ ਮੁੱਲ ਤਾਰਿਆ ਜਾ ਰਿਹਾ ਹੈਗਾ। ਪਰ ਜੇ ਉਹਨਾਂ ਕੋਲ ਰਾਮ ਪਦਾਰਥ ਹੋਵੇ ਤੇ ਰਾਮ ਪਦਾਰਥ ਦੀ ਤਾਂ ਕੋਈ ਕੀਮਤ ਨਹੀਂ ਹੈਗੀ, ਤੇ ਨਾ ਉਹਨੂੰ ਕੋਈ ਬਹੁਤਾ ਲੈਣ ਵਾਲੇ ਹੁੰਦੇ ਹਨ। ਇਸ ਕਰਕੇ ਜਿੱਥੇ ਸੱਚ ਦਾ ਗਿਆਨ ਹੁੰਦਾ ਉੱਥੇ ਭੀੜਾਂ ਨਹੀਂ ਲੱਗਦੀਆਂ, ਪਰ ਜਿੱਥੇ ਝੂਠ ਦਾ ਗਿਆਨ, ਇੱਛਾ ਪੂਰਤੀ ਦੀਆਂ ਗੱਲਾਂ ਹੁੰਦੀਆਂ ਹਨ, ਉਹਨਾਂ ਡੇਰਿਆਂ ਦੇ ਵਿੱਚ ਸੰਗਤਾਂ ਦੀ ਭੀੜ ਲੱਗੀ ਰਹਿੰਦੀ ਹੈਗੀ ਆ। ਇਸ ਕਰਕੇ ਗੁਰਬਾਣੀ ਦੇ ਬਿਲਕੁਲ ਉਲਟ ਜਿਹੜਾ ਹੈਗਾ ਇਹ ਸਿਸਟਮ ਚੱਲ ਰਿਹਾ ਹੈਗਾ। ਕਬੀਰ ਤਾਸੋ ਪ੍ਰੀਤ ਕਰ, ਜਾ ਕੋ ਠਾਕਰ ਰਾਮ, ਪੰਡਤ ਰਾਜੇ ਭੂਪਤੀ ਆਵੈ ਕੌਣੇ ਕਾਮ। ਭਗਤ ਕਬੀਰ ਜੀ ਕਹਿੰਦੇ ਜੇ ਪ੍ਰੀਤ ਕਰਨੀ ਹੈ ਤਾਂ ਉਹਦੇ ਨਾਲ ਪ੍ਰੀਤ ਕਰ ਜਿਹਦਾ ਠਾਕਰ ਰਾਮ ਹੈਗਾ। ਰਾਮ ਦਾ ਮਤਲਬ ਹੈਗਾ ਰਾਮ ਬਾਰੇ ਜਾਣਕਾਰੀ ਹੈ, ਜਿਹੜਾ ਹੁਕਮ ਅਨੁਸਾਰ ਚੱਲਦਾ ਹੈਗਾ, ਉਹਦੇ ਨਾਲ ਸੱਚ ਦੀ ਗੱਲ ਕੀਤੀ ਜਾ ਸਕਦੀ ਹੈਗੀ ਆ। ਪਰ ਦੂਜੇ ਪਾਸੇ ਜਿਹੜੇ ਪੰਡਤ ਰਾਜੇ ਜਾਂ ਭੂਪਤੀ ਥੋੜ੍ਹੀ ਭੂਮੀ ਦੇ ਮਾਲਕ ਹਨ, ਉਹ ਤੇਰੇ ਕਿਸ ਕੰਮ ਆ ਸਕਦੇ ਹਨ, ਕਿਉਂਕਿ ਉਹਨਾਂ ਨੂੰ ਤਾਂ ਸੱਚ ਦੀ ਲੋੜ ਹੀ ਨਹੀਂ ਹੁੰਦੀ। ਉਹਨਾਂ ਨੇ ਤਾਂ ਆਪਣਾ ਰਾਜ ਕਾਇਮ ਕਰਨਾ ਹੁੰਦਾ ਹੈ। ਉਹਨਾਂ ਨੇ ਤਾਂ ਆਪਣੀ ਇੱਛਾ ਪੂਰਤੀ ਦੀਆਂ ਗੱਲਾਂ ਕਰਕੇ ਆਪਣੀਆਂ ਜੇਬਾਂ ਭਰਨੀਆਂ ਹੁੰਦੀਆਂ ਹਨ। ਇਸ ਕਰਕੇ ਜੇ ਪ੍ਰੇਤ ਕਰਨੀ ਤਾਂ ਉਹ ਗੁਰਮੁਖਾਂ ਨਾਲ ਕਰ ਜਿਹਨੂੰ ਸੱਚ ਦੀ ਸਮਝ ਹੈਗੀ ਆ। ਉਹ ਪਾਰਖੂ, ਉਹ ਗਾਹਕ ਹੋ ਸਕਦੇ ਹਨ,
ਪਰ ਜਿਹੜੇ ਸੰਸਾਰੀ ਲੋਕ ਇਹਦੇ ਗਾਹਕ ਨਹੀਂ ਹੁੰਦੇ ਜ਼ਿਆਦਾਤਰ ਕਰਕੇ। ਕਬੀਰ ਪ੍ਰੀਤ ਏਕ ਸਿਉ ਕੀਏ ਆਨ ਦੁਬਦਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਗਤ ਕਬੀਰ ਜੀ ਕਹਿੰਦੇ ਆ ਜੇ ਪ੍ਰੀਤ ਕਰਨੀ ਤਾਂ ਇੱਕ ਨਾਲ ਕਰ। ਇੱਕ ਨਾਲ ਭਾਵ ਸੱਚ ਨਾਲ ਕਰ, ਸ਼ਬਦ ਗੁਰੂ ਨਾਲ ਕਰ, ਗੁਰਬਾਣੀ ਦੇ ਉਪਦੇਸ਼ ਨਾਲ ਕਰ, ਉਹਨੂੰ ਸੁਣ ਕੇ ਸਮਝ, ਉਹਦੇ ਅਨੁਸਾਰ ਚੱਲ। ਆਨ ਦੁਬਦਾ ਜਾਏ, ਉਹਦੇ ਨਾਲ ਜਿਹੜੀ ਤੇਰੇ ਅੰਦਰ ਦੁਬਦਾ ਹੈਗੀ ਆ, ਜਿਹੜਾ ਤੂੰ ਦੋ ਬੇੜੀਆਂ ਵਿੱਚ ਪੈਰ ਰੱਖਿਆ ਹੋਇਆ, ਇੱਕ ਪਾਸੇ ਸੱਚ ਨੂੰ ਹੱਥ ਪਾਇਆ ਹੋਇਆ ਤੇ ਇੱਕ ਪਾਸੇ ਝੂਠ ਨੂੰ। ਇੱਕ ਪਾਸੇ ਆਪਾਂ ਸਰੀਰ ਨੂੰ ਹੱਥ ਪਾਇਆ ਹੋਇਆ ਤੇ ਇੱਕ ਦੂਜੇ ਪਾਸੇ ਆਪਾਂ ਸੱਚ ਨੂੰ ਸਮਝਣਾ ਚਾਹੁੰਦੇ ਹਨ। ਪਰ ਆਪਣੇ ਆਪ ਨੂੰ ਜਿੰਨਾ ਚਿਰ ਆਪਾਂ ਸਰੀਰ ਸਮਝਦੇ ਹਾਂ ਉਨਾ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਆ ਸਕਦੀ, ਕਿਉਂਕਿ ਆਪਾਂ ਸਰੀਰ ਨਹੀਂ। ਆਪਾਂ ਨੂੰ ਇਹ ਨਹੀਂ ਪਤਾ ਇੱਕ ਜੜ ਇੱਕ ਚੇਤਨ ਹੈਗਾ, ਜਿਹੜਾ ਆਪਣਾ ਮੂਲ ਉਹ ਚੇਤਨ ਹੈਗਾ ਤੇ ਉਹਨੇ ਸਰੀਰ ਧਾਰਨ ਕੀਤਾ ਹੋਇਆ ਹੈ, ਪਰ ਆਪਾਂ ਆਪਣੇ ਆਪ ਨੂੰ ਸਰੀਰ ਸਮਝੀ ਜਾਂਦੇ ਹਨ। ਇਸ ਭੁਲੇਖੇ ਦੇ ਕਰਕੇ ਦੁਬਿਧਾ ਹੈਗੀ ਆ। ਤੇ ਭਗਤ ਕਬੀਰ ਜੀ ਕਹਿ ਰਹੇ ਹਨ ਜਿਵੇਂ ਹੋ ਸਕਦਾ ਕਿ ਉਹਨਾਂ ਦੇ ਕੋਲ ਉਸ ਟਾਈਮ ਦੋ ਮੱਤਾਂ ਵਾਲੇ ਬੰਦੇ ਆਏ ਹੋਣ, ਇੱਕ ਲੰਬੇ ਕੇਸਾਂ ਵਾਲਾ ਤੇ ਇੱਕ ਘਰੜ ਮੁੰਡਾਏ ਵਾਲਾ। ਉਹ ਪੁੱਛ ਰਿਹਾ ਹੈਗਾ ਕਿ ਧਰਮ ਵਿੱਚ ਜਿਹੜੇ ਲੰਬੇ ਕੇਸ ਵਾਲੇ ਜ਼ਿਆਦਾ ਵਧੀਆ ਹਨ ਜਾਂ ਜਿਨ੍ਹਾਂ ਨੇ ਘਰ ਮੁੰਡਾਇਆ ਹੈਗਾ, ਜਾਂ ਜਿਨ੍ਹਾਂ ਨੇ ਬਿਲਕੁਲ ਸਿਰ ਕੰਪਲੀਟਲੀ ਉਸ ਤਰ੍ਹਾਂ ਫਰਾਇਆ, ਸਫਾ ਛੱਟ ਕੀਤਾ ਹੋਇਆ ਹੈ। ਭਗਤ ਕਬੀਰ ਜੀ ਕਹਿੰਦੇ ਹਨ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਚਾਹੇ ਤੂੰ ਲੰਬੇ ਕੇਸ ਕਰ ਲਾ ਤੇ ਚਾਹੇ ਘਰੜ ਮੁੰਡਾ ਲੈ। ਜਿੰਨਾ ਚਿਰ ਤੇਰੇ ਅੰਦਰ ਪ੍ਰੀਤ ਇੱਕ ਦੇ ਲਈ ਨਹੀਂ ਹੈ, ਸੱਚ ਦੇ ਲਈ ਨਹੀਂ ਹੈ, ਉਹਨਾਂ ਚਿਰ ਤੇਰੀ ਦੁਬਿਧਾ ਨਹੀਂ ਜਾ ਸਕਦੀ। ਇਸ ਕਰਕੇ ਧਰਮ ਦੇ ਖੇਤਰ ਵਿੱਚ ਜਿਹੜਾ ਭੇਖ ਹੈਗਾ ਉਹ ਬਾਅਦ ਦੀ ਗੱਲ ਹੈਗੀ ਆ। ਪਹਿਲਾਂ ਆਪਾਂ ਨੂੰ ਸੱਚ ਸਮਝਣ ਦੀ ਲੋੜ ਹੈ। ਜੇ ਆਪਾਂ ਸੱਚ ਸਮਝ ਲਵਾਂਗੇ ਫਿਰ ਬਾਅਦ ਵਿੱਚ ਆਪਾਂ ਨੂੰ ਆਪਣੇ ਆਪ ਸਮਝ ਪੈ ਜਾਂਦੀ ਹੈ ਕਿ ਆਪਾਂ ਨੂੰ ਕੀ ਕਰਨਾ ਹੈਗਾ, ਕਿ ਜੋ ਕੁਛ ਪਰਮੇਸ਼ਰ ਨੇ ਦਿੱਤਾ ਹੈ ਤੇ ਉਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਇਸ ਕਰਕੇ ਆਪਾਂ ਨੂੰ ਇੱਥੇ ਬਹੁਤ ਹੀ ਜ਼ਰੂਰੀ ਸਮਝਣ ਦੀ ਲੋੜ ਹੈ ਕਿ ਜਿਹੜਾ ਧਰਮ ਦੇ ਵਿੱਚ ਹੈ ਸਭ ਤੋਂ ਪਹਿਲਾਂ ਜੋ ਵਿਚਾਰਧਾਰਾ ਹੈ ਉਹਨੂੰ ਸਮਝਣ ਦੀ ਲੋੜ ਹੈਗੀ ਆ। ਜਿਹੜਾ ਵਿਚਾਰਧਾਰਾ ਨੂੰ ਸਮਝ ਲੈਂਦਾ ਹੈ ਉਹ ਆਪਣੇ ਆਪ ਹੀ ਫਿਰ ਹੁਕਮ ਅਨੁਸਾਰ ਹੀ ਬਣ ਜਾਂਦਾ ਹੈ। ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ, ਹੋਮ ਬਲਿਹਾਰੀ ਤਿੰਨ ਕੋ ਪੈਸ ਜੋ ਨੀਕਸ ਜਾਹੇ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਹੜਾ ਜੱਗ ਹੈ, ਕਾਜਲ ਜਿਹੜਾ ਹੁੰਦਾ ਉਹ ਕਾਲਾ, ਜਿਹੜਾ ਕਾਲਖ ਦੀ ਕੋਠੜੀ ਹੈਗੀ ਹੈ ਤੇ ਇਹਦੇ ਵਿੱਚ ਇੰਨੇ ਡਿੱਗੇ ਪਏ ਹਨ। ਇਹਦੇ ਵਿੱਚ ਹੋਮ ਬਲਿਹਾਰੀ ਕਹਿੰਦੇ ਹੁਣ ਅਸੀਂ ਉਸ ਤੋਂ ਬਲਿਹਾਰ ਜਾਂਦੇ ਹਾਂ ਜਿਹੜਾ ਇਹਦੇ ਵਿੱਚ ਬੈਠ ਕੇ ਇਹਦੇ ਵਿੱਚੋਂ ਨਿਕਲ ਜਾਂਦਾ ਹੈਗਾ। ਡੂੰਘੀ ਵਿਚਾਰਤਾ ਹੈ, ਕਿਉਂਕਿ ਹੁਣ ਸੰਸਾਰ ਵਿੱਚ ਇੰਨੇ ਪਦਾਰਥ ਹਨ, ਮਾਇਆ ਦੀਆਂ ਚੀਜ਼ਾਂ ਹਨ, ਜੋ ਕੁਛ ਆਪਾਂ ਦੇਖਦੇ ਹਾਂ ਉਹ ਆਪਣੇ ਅੰਦਰ ਉਹ ਚੀਜ਼ ਖਿੱਚ ਪੈਦਾ ਕਰਦੇ ਹੈਗੇ। ਜੋ ਵੀ ਸੁੰਦਰ ਚੀਜ਼ਾਂ ਹਨ ਇਹਦੇ ਨਾਲ ਮਨ ਹੋਰ ਮੈਲਾ ਹੋਈ ਜਾਂਦਾ ਹੈਗਾ। ਹੁਣ ਜੇ ਮਨ ਨੂੰ ਬਾਹਰ ਕੱਢਣਾ ਹੈਗਾ ਤਾਂ ਕਹਿੰਦੇ ਹੋਮ ਬਲਿਹਾਰੀ ਤਿੰਨ ਕੋ। ਹੁਣ ਜੇ ਕਹਿੰਦਾ ਜਿਹੜੇ ਇਹਦੇ ਵਿੱਚ ਪੈ ਕੇ ਨਿਕਲ ਜਾਂਦੇ ਹਨ ਅਸੀਂ ਉਹਨਾਂ ਤੋਂ ਬਲਿਹਾਰ ਹੀ ਜਾਂਦੇ ਹਾਂ। ਹੁਣ ਇਹਦੇ ਵਿੱਚੋਂ ਬਾਹਰ ਨਿਕਲਣ ਦਾ ਤਰੀਕਾ ਇੱਕੋ ਇੱਕ ਹੈ। ਕਹਿੰਦੇ ਫਾਸਨ ਕੀ ਬਿਧ ਸਭ ਕੋ ਕੀਨੀ, ਛੂਟਣ ਕੀ ਇੱਕ ਕੋਈ। ਛੁੱਟਣ ਦੀ ਇੱਕੋ ਇੱਕ ਵਿਧੀ ਹੈ, ਉਹ ਗੁਰਬਾਣੀ ਦਾ ਉਪਦੇਸ਼ ਹੈਗਾ, ਉਹਨੂੰ ਸੁਣ ਕੇ ਮੰਨਣਾ, ਉਹਦੇ ਅਨੁਸਾਰ ਚੱਲਣਾ ਹੈਗਾ। ਆਪਣਾ ਜਿਹੜਾ ਧਿਆਨ ਜਦੋਂ ਬਾਹਰ ਮੁਖੀ ਹੈਗਾ, ਬਾਹਰ ਮੁਖੀ ਦਾ ਮਤਲਬ ਹੈਗਾ ਜਿਹੜੀਆਂ ਵੀ ਚੀਜ਼ਾਂ ਦਿਸਦੀਆਂ ਹਨ ਅੱਖਾਂ ਨੂੰ ਉਹ ਬਾਹਰ ਮੁਖੀ ਧਿਆਨ ਹੈ, ਉਹਦੇ ਵਿੱਚ ਧਿਆਨ ਆਪਣਾ ਬਾਹਰ ਭਟਕੇਗਾ। ਪਰ ਜੇ ਉਹਦੀ ਬਜਾਏ ਆਪਾਂ ਗੁਰਬਾਣੀ ਦੇ ਉਪਦੇਸ਼ ਵਿੱਚ ਧਿਆਨ ਲਾਵਾਂਗੇ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਣਾ ਮਨ ਟਿਕ ਜਾਏਗਾ। ਜਿਹਦਾ ਮਨ ਟਿਕ ਗਿਆ ਉਹ ਇਹਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ, ਕਿਉਂਕਿ ਉਹਨੂੰ ਸਮਝ ਲੱਗ ਜਾਂਦੀ ਹੈ ਕਿ ਜਿੰਨਾ ਕੁਛ ਅੱਖਾਂ ਨਾਲ ਦਿਖਦਾ ਹੈ ਮਾਇਆ, ਤੇ ਜਿਹੜਾ ਨਹੀਂ ਦਿਖਦਾ ਫਿਰ ਉਹ ਕੀ ਹੈ, ਉਹ ਸੱਚ ਹੈਗਾ, ਉਹ ਅਕਾਲ ਮੂਰਤ ਹੈਗਾ, ਉਹ ਸੱਚ ਦਾ ਗਿਆਨ ਹੈਗਾ। ਪਰ ਗੁਰਬਾਣੀ ਦੇ ਉਪਦੇਸ਼ ਤੋਂ ਹੀ ਸਮਝ ਪੈਣੀ ਆ। ਹੋਰ ਕੋਈ ਵੀ ਜਿੰਨੀਆਂ ਵੀ ਕਿਤਾਬਾਂ ਤੁਸੀਂ ਪੜ੍ਹੀਆਂ ਹੋ ਸਕਦੀਆਂ ਹਨ ਜਾਂ ਸੰਤਾਂ ਦੀਆਂ ਜੀਵਨੀਆਂ ਪੜ੍ਹੀਆਂ ਹੋਗੀਆਂ, ਉਹਨਾਂ ਦੇ ਵਿੱਚ ਜੋ ਕੁਛ ਲਿਖਿਆ ਹੈ ਉਹ ਸਭ ਝੂਠੀਆਂ ਹੀ ਕਰਾਮਾਤਾਂ ਦੀਆਂ ਗੱਲਾਂ ਹਨ, ਉਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਪਰ ਜੇ ਕਿਸੇ ਨੇ ਸੱਚ ਨੂੰ ਸਮਝਣਾ ਹੈ ਤਾਂ ਉਸਨੂੰ ਗੁਰਬਾਣੀ ਦੇ ਉਪਦੇਸ਼ ਨੂੰ ਉਹਦੇ ਵਿੱਚ ਧਿਆਨ ਲਾਉਣ ਦੀ ਲੋੜ ਹੈ। ਉਹਨੂੰ ਅੱਖਰ ਅੱਖਰ ਨੂੰ ਸਮਝਣ ਦੀ ਲੋੜ ਹੈ। ਆਪਣੀ ਬੁੱਧੀ ਨੂੰ ਛੱਡ ਕੇ ਗੁਰਬਾਣੀ ਨੂੰ ਨਹੀਂ, ਗੁਰਬਾਣੀ ਤੋਂ ਸਮਝਣ ਦੀ ਲੋੜ ਹੈ। ਫਿਰ ਬਾਣੀ ਜਿਹੜੀ ਹੈਗੀ ਆ ਉਹਨੂੰ ਰਸਤਾ ਦਿਖਾ ਦਿੰਦੀ ਹੈ। ਪਰ ਅੰਦਰ ਜੇ ਭੁੱਖ ਸੱਚ ਦੀ, ਸੱਚ ਨੂੰ ਸਮਝਣ ਦੀ ਹੋਵੇ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਤ ਬਹਾਲੇ ਪਾਸ। ਜੇ ਇਹਦੇ ਅੰਦਰ ਸੱਚ ਦੇ ਗਿਆਨ ਨੂੰ ਸਮਝਣ ਦੀ ਇੱਛਾ ਹੋਵੇ, ਉਹਨੂੰ ਫਿਰ ਜਿਹੜਾ ਹੁਕਮ ਹੈ, ਪਰਮੇਸ਼ਰ ਹੈ, ਆਪਣੇ ਕੋਲ ਬਿਠਾਲ ਕੇ ਗਿਆਨ ਸਮਝਾ ਦਿੰਦਾ ਹੈਗਾ ਕਿ ਭਾਈ ਇਸ ਤਰੀਕੇ ਨਾਲ ਤੂੰ ਬਾਹਰ ਨਿਕਲ ਸਕਦਾ ਹੈ। ਕਬੀਰ ਇਹ ਤਨ ਜਾਏਗਾ ਸਕੋ ਤਲੇਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੀ ਲੱਖ ਕਰੋੜ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਇਹ ਜਿਹੜਾ ਸਰੀਰ ਹੈ ਇਹ ਤਾਂ ਜਾਣਾ ਹੀ ਜਾਣਾ ਹੈ। ਜੇ ਤੁਸੀਂ ਸੋਚਦੇ ਹੋ ਕਿ ਇਹਨੂੰ ਤੁਸੀਂ ਰੱਖ ਸਕਦੇ ਹੋ ਤਾਂ ਰੱਖਣ ਦੀ ਟਰਾਈ ਕਰਕੇ ਦੇਖ ਲਓ।
ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ, ਜਿਨ੍ਹਾਂ ਦੇ ਕੋਲ ਲੱਖਾਂ ਹੀ ਕਰੋੜਾਂ ਧਨ ਸੀਗਾ ਅਤੇ ਉਹ ਵੀ ਇੱਥੋਂ ਨੰਗੇ ਪਾਉ ਗਏ ਹੈਗੇ, ਨੰਗੇ ਪੈਰ ਸੀਗੇ ਉਹਨਾਂ ਦੇ। ਜਦੋਂ ਕੋਈ ਸਰੀਰ ਛੱਡ ਕੇ ਜਾਂਦਾ ਹੈ ਤਾਂ ਉਹਦੇ ਨੰਗੇ ਪੈਰ ਬਾਹਰ, ਕਫਨ ਤੋਂ ਬਾਹਰ ਉਹਦੇ ਜਿਹੜੇ ਨੰਗੇ ਪੈਰ ਦਿਖਾਏ ਜਾਂਦੇ ਹਨ ਕਿ ਉਹ ਤੋਂ ਪਤਾ ਲੱਗੇ ਕਿ ਨੰਗੇ ਪੈਰ ਗਿਆ। ਅਸਲ ਵਿੱਚ ਇੱਥੇ ਨੰਗੇ ਪੈਰ ਦਾ ਮਤਲਬ ਹੁੰਦਾ ਕਿ ਜਿਹੜਾ ਆਤਮਾ ਹੈਗਾ, ਆਤਮਾ ਦਾ ਕੱਪੜਾ ਹੈਗਾ ਸਰੀਰ, ਅਤੇ ਜਦੋਂ ਸਰੀਰ ਨਾਲ ਨਹੀਂ ਜਾਂਦਾ, ਜਦੋਂ ਆਪਾਂ ਸਰੀਰ ਕੋਈ ਆਤਮਾ ਸਰੀਰ ਛੱਡਦੀ ਹੈ ਉਸ ਤੋਂ ਬਾਅਦ ਉਹ ਗੁਪਤ ਹੋ ਜਾਂਦੀ ਹੈਗੀ ਅਤੇ ਉਹ ਆਪਣੇ ਮੂਲ ਵਿੱਚ ਸਮਾ ਜਾਂਦੀ। ਆਗੇ ਹੰਸ ਅਕੇਲਾ, ਹੰਸ ਜਿਹੜਾ ਫਿਰ ਉਹ ਅਕੇਲਾ, ਉਹਦੇ ਵਿੱਚ ਜਿਹੜਾ ਉਹਦਾ ਧਿਆਨ ਅੰਦਰ ਚਲਾ ਜਾਂਦਾ ਹੈ, ਭਾਵ ਉਹ ਗੁਪਤ ਹੋ ਜਾਂਦਾ ਹੈ। ਜੇ ਕਿਸੇ ਦੇ ਅੰਦਰ ਮਾਇਆ ਦੀ ਇੱਛਾ ਹੋਊਗੀ ਕੋਈ ਵੀ, ਤਾਂ ਉਹਦਾ ਜਿਹੜਾ ਫੈਲਾਓ ਬਾਹਰ ਹੀ ਹੁੰਦਾ ਹੈ। ਪਰ ਜੇ ਕਿਸੇ ਦੇ ਅੰਦਰ ਗਿਆਨ ਦੀ ਇੱਛਾ ਹੋਵੇ ਅਤੇ ਗਿਆਨ ਜਿਹੜਾ ਹੈਗਾ ਉਹ ਹਿਰਦੇ ਵਿੱਚ, ਜਿਹੜਾ ਹਿਰਦਾ ਆਕਾਸ਼ ਹੈ ਉਹਦੇ ਵਿੱਚ ਹੁੰਦਾ ਹੈਗਾ। ਜੋਤ ਜਿਹੜੀ ਉਹ ਆਕਾਸ਼ ਵਿੱਚ ਹੀ ਰਹਿੰਦੀ ਹੈਗੀ। ਇਸ ਕਰਕੇ ਜਿਹੜਾ ਗਿਆਨ, ਜਿਹਦੇ ਅੰਦਰ ਗਿਆਨ ਹੈ ਉਹ ਅਕਾਲ ਮੂਰਤ ਹੈ। ਜਿਹਦੇ ਅੰਦਰ ਸੱਚ ਦਾ ਗਿਆਨ ਹੈ, ਬ੍ਰਹਮ ਗਿਆਨ ਹੈ, ਆਤਮ ਗਿਆਨ ਹੈ, ਉਹਨੂੰ ਅਕਾਲ ਮੂਰਤ ਕਿਹਾ ਗਿਆ ਹੈ। ਪਰ ਜੇ ਉਹਦੇ ਅੰਦਰ ਕੋਈ ਬਾਹਰਮੁਖੀ ਇੱਛਾ ਹੈਗੀ ਹੈ ਤਾਂ ਉਹ ਕਾਲ ਮੂਰਤ ਹੋ ਗਿਆ, ਸਮੇਂ ਦੇ ਅੰਦਰ ਆ ਗਿਆ। ਕਿਉਂਕਿ ਕੋਈ ਵੀ ਚੀਜ਼ ਮਾਇਆ ਦੀ ਹੈਗੀ, ਅੱਖਾਂ ਨਾਲ ਦਿਸੇਗੀ, ਉਹ ਤੋਂ ਬਾਹਰ ਹੀ ਬਣੇਗੀ। ਇਸ ਕਰਕੇ ਇਹ ਇੱਛਾਵਾਂ ਦੇ ਆਕਾਰ ਹੈਗੇ ਆ। ਨਿਰਾਕਾਰ ਆਕਾਰ ਹੈ ਆਪੇ ਆਪੇ ਭਰਮ ਭੁਲਾਏ। ਜਿਹੜਾ ਨਿਰਾਕਾਰ ਸਰੂਪ ਹੈਗਾ ਉਹਦੇ ਅੰਦਰ ਇੱਛਾ ਪੈਦਾ, ਜਿਹੜੀ ਇੱਛਾ ਪੈਦਾ ਹੁੰਦੀ ਹੈ ਉਹਦਾ ਹੀ ਆਕਾਰ ਬਾਹਰ ਬਣਦਾ ਹੈਗਾ। ਭਰਮ ਦੇ ਕਰਕੇ ਮਾਇਆ ਦੀ ਚੀਜ਼ ਕੋਈ ਦੇਖੀ, ਉਹ ਚੰਗੀ ਲੱਗੀ, ਉਹਦੇ ਪਿੱਛੇ ਉਹਦਾ ਧਿਆਨ ਚਲਾ ਗਿਆ ਅਤੇ ਧਿਆਨ ਜਾਣ ਤੋਂ ਬਾਅਦ ਉਹਨੂੰ ਫਿਰ ਸਰੀਰ ਤਾਂ ਲੈਣਾ ਪਏਗਾ। ਕਿਉਂਕਿ ਮਾਇਆ ਦੇ ਪਦਾਰਥਾਂ ਦਾ ਜੇ ਕੋਈ ਵੀ ਰਸ ਮਾਨਣਾ ਹੈ ਤਾਂ ਉਹਦੇ ਲਈ ਸਰੀਰ ਦੀ ਲੋੜ ਹੈ। ਸਰੀਰ ਤੋਂ ਬਗੈਰ ਇਹ ਚੀਜ਼ਾਂ ਦਾ ਰਸ ਨਹੀਂ ਲਿਆ ਜਾ ਸਕਦਾ। ਭਗਤ ਕਬੀਰ ਜੀ ਕਹਿ ਰਹੇ ਕਿ ਇਹ ਤਨ ਚਾਹੇ ਤੁਸੀਂ ਜੋ ਮਰਜ਼ੀ ਕਰ ਲਓ, ਜੇ ਲੱਗਦਾ ਤੁਹਾਨੂੰ ਕਿ ਤੁਸੀਂ ਇਹਨੂੰ ਰੱਖ ਸਕਦੇ ਤਾਂ ਨਹੀਂ ਰੱਖਿਆ ਜਾ ਸਕਦਾ। ਅਤੇ ਇੱਥੋਂ ਤਾਂ ਜਿਹੜੇ ਬੜੇ ਬੜੇ ਲੱਖਾਂ ਕਰੋੜਾਂ ਵਾਲੇ ਸੀ ਉਹਨਾਂ ਤੋਂ ਨਹੀਂ ਰੱਖ ਹੋਇਆ, ਉਹਨਾਂ ਨੇ ਵੀ ਖਾਲੀ ਹੱਥ ਇੱਥੋਂ ਜਾਣਾ ਪਿਆ ਹੈ। ਕਬੀਰ ਇਹ ਤਨ ਜਾਏਗਾ ਕਵਨੇ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਭਗਤ ਕਬੀਰ ਜੀ ਇਹ ਚੇਤਾਵਨੀ ਦੇ ਰਹੇ ਹਨ ਕਿ ਇਹ ਜਿਹੜਾ ਤਨ ਹੈਗਾ, ਇਹ ਜਿਹੜਾ ਫਿਜ਼ੀਕਲ ਬਾਡੀ, ਇਹ ਤਾਂ ਜਾਣੀ ਹੀ ਜਾਣੀ ਹੈ। ਭਾਵੇਂ ਤੂੰ ਜਿਹੜੇ ਮਰਜ਼ੀ ਰਸਤੇ 'ਤੇ ਲਾ ਲਾ, ਚਾਹੇ ਤੂੰ ਸਾਧ ਦੀ ਸੰਗਤ ਕਰ ਲਾ, ਚਾਹੇ ਸੱਚ ਨੂੰ ਵੀ ਸਮਝ ਲਾ ਅਤੇ ਹਰ ਦੇ ਆਪਣੇ ਮੂਲ ਦੇ ਗੁਣ ਵੀ ਗਾ ਲੈ, ਇਹ ਸਰੀਰ ਤਾਂ ਜਾਣਾ ਹੀ ਜਾਣਾ ਹੈਗਾ ਅਤੇ ਇਹਨੂੰ ਕੋਈ ਰੱਖ ਨਹੀਂ ਸਕਦਾ। ਅਸਲ ਵਿੱਚ ਇਸ ਗੱਲ ਦੇ ਕਹਿਣ ਦੇ ਪਿੱਛੇ ਇਹ ਗੱਲ ਹੈਗੀ, ਮਨਮਤਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਬੰਦਾ ਹੈਗਾ ਉਹ ਸਰੀਰ ਸਮੇਤ ਸੱਚਖੰਡ ਜਾ ਸਕਦਾ ਹੈ। ਇਸ ਧਾਰਨਾ ਨੂੰ ਕੱਟਿਆ ਗਿਆ ਹੈ ਕਿਉਂਕਿ ਜਿਹੜਾ ਵਿਸ਼ਵਾਮਿੱਤਰ ਸੀਗਾ ਅਤੇ ਇੱਕ ਸਾਗਰ ਰਾਜਾ ਸੀਗਾ, ਸਾਗਰ ਰਾਜੇ ਨੂੰ ਲੱਗਦਾ ਸੀਗਾ ਕਿ ਉਹਨੇ ਇਸ ਸਰੀਰ ਦੇ ਨਾਲ, ਇਹ ਫਿਜ਼ੀਕਲ ਬਾਡੀ ਦੇ ਨਾਲ ਦਾਨ ਪੁੰਨ ਕੀਤੇ ਅਤੇ ਸਰੀਰ ਸਮੇਤ ਹੀ ਉਹ ਜਾਣਾ ਚਾਹੁੰਦਾ ਹੈਗਾ। ਹੁਣ ਜੇ ਕੋਈ ਕਿਸੇ ਗਿਆਨਵਾਨ ਗੁਰਮੁਖ ਨੂੰ ਪੁੱਛੇ ਕਿ ਕੀ ਉਹ ਸਰੀਰ ਸਮੇਤ ਅੱਗੇ ਜਾਏਗਾ ਤਾਂ ਉਹ ਕਹਿਣਗੇ ਵੀ ਇਹ ਨਹੀਂ ਹੋ ਸਕਦਾ। ਪਰ ਜੇ ਹੁਣ ਕੋਈ ਅਗਿਆਨੀ ਬੰਦਾ ਹੋਵੇ ਤਾਂ ਉਹਨੂੰ ਭਰਮ ਵਿੱਚ ਲੱਗਦਾ ਤਾਂ ਉਹ ਕਹਿੰਦਾ ਵੀ ਮੈਂ ਤਾਂ ਇਸ ਸਰੀਰ ਦੇ ਨਾਲ ਹੀ ਜਾਣਾ ਹੈ। ਇਸ ਕਰਕੇ ਉਹ ਵਿਸ਼ਵਾਮਿੱਤਰ ਵੀ ਜਿਹੜਾ ਉਹ ਭਰਮ ਗਿਆਨੀ ਹੈਗਾ ਅਤੇ ਉਹ ਉਹਦੇ ਨੂੰ ਕਹਿੰਦਾ ਵੀ ਉੱਥੇ ਸਵਰਗ ਹੈਗਾ, ਮੈਂ ਇੱਕ ਇੱਦਾਂ ਦਾ ਸਵਰਗ ਬਣਾ ਦੂੰਗਾ ਜਿਹਦੇ ਵਿੱਚ ਸਰੀਰ ਛਣੇ ਆਪਾਂ ਜਾ ਸਕਦੇ ਹਾਂ। ਹੁਣ ਇਹੋ ਜਿਹੀ ਕਹਾਣੀ ਹੈ ਜਿਹੜੇ ਭਰਮ ਗਿਆਨੀ ਹੁੰਦੇ ਉਹ ਵੀ ਜੋੜ ਦਿੰਦੇ ਹਨ। ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਜਿਹੜੇ 10ਵੇਂ ਪਾਤਸ਼ਾਹ ਜਦੋਂ ਸਵੇਰ ਨੂੰ ਗੁਰੂ ਗ੍ਰੰਥ ਸਾਹਿਬ ਦਿਖਾਉਂਦੇ ਸੀ ਅਤੇ ਸ਼ਾਮ ਨੂੰ ਉਹਦੀ ਕਥਾ ਕਰਦੇ ਸਨ। ਕਥਾ ਕਰਦੇ ਕਰਦੇ ਕਹਿੰਦੇ 40 ਸਿੰਘ ਜਿਹੜੇ ਸੀਗੇ ਉਹਨਾਂ ਦੀ ਐਡੀ ਉੱਚੀ ਅਵਸਥਾ ਹੋਈ ਕਿ ਉਹ ਸਰੀਰ ਸਮੇਂ ਉਹ ਸੱਚਖੰਡ ਨੂੰ ਜਾਣ ਲੱਗ ਪਏ। ਹੁਣ ਇਹ ਜਿਹੜੀਆਂ ਇਹ ਝੂਠੀਆਂ ਕਹਾਣੀਆਂ ਹੁੰਦੀਆਂ, ਜਿਹੜੀਆਂ ਪਿਛਲੀਆਂ ਮੱਤਾਂ ਵਿੱਚ ਸੁਣੀਆਂ ਹੁੰਦੀਆਂ, ਉਹਨਾਂ ਨੂੰ ਜਿਹੜੇ ਸੱਚ ਮੰਨਦੇ ਹਨ ਉਹ ਆਪਣੇ ਧਰਮ ਦੇ ਵਿੱਚ ਵੀ ਜਿਹੜੇ ਉਹ ਬੰਦੇ ਹਨ ਉਹ ਕਹਾਣੀਆਂ ਸੁਣੀਆਂ ਉਹਨਾਂ ਨੂੰ ਸੱਚ ਬਣਾਉਣ ਦਾ ਉਹ ਯਤਨ ਕਰਦੇ ਹਨ। ਜਦ ਕਿ ਇੱਥੇ ਸਪਸ਼ਟ ਲਿਖਿਆ ਗਿਆ ਹੈ ਕਿ ਚਾਹੇ ਕੋਈ ਭਗਤ ਹੈ ਅਤੇ ਚਾਹੇ ਕੋਈ ਨਹੀਂ ਭਗਤ ਹੈ, ਚਾਹੇ ਕੋਈ ਸੱਚ ਨੂੰ ਮੰਨਦਾ ਚਾਹੇ ਨਹੀਂ ਮੰਨਦਾ, ਉਹਦਾ ਸਰੀਰ ਅੱਗੇ ਨਹੀਂ ਜਾ ਸਕਦਾ। ਜਿਹੜਾ ਅੱਗੇ ਜਾਣ ਵਾਲੀ ਚੀਜ਼ ਹੈ ਉਹ ਹੈ ਸੱਚ ਦਾ ਗਿਆਨ। ਸਭੇ ਬੁੱਧੀ ਜਾਲੀਨ ਇੱਕ ਰਹੇ ਤੱਤ ਗਿਆਨ। ਹੁਣ ਜਿਹੜਾ ਸੰਸਾਰੀ ਗਿਆਨ ਹੁੰਦਾ ਉਹ ਜਾਲ ਦਿੱਤਾ ਜਾਂਦਾ ਹੈਗਾ ਕਿਉਂਕਿ ਉਹ ਅੱਗੇ ਜਾਣ ਵਾਲਾ ਨਹੀਂ ਹੈਗਾ, ਅੱਗੇ ਜਾਣ ਵਾਲਾ ਸੱਚ ਹੈ। ਹੁਣ ਜਦੋਂ ਕੋਈ ਬੰਦਾ ਸਰੀਰ ਛੱਡਦਾ ਹੈ, ਜੇ ਉਹਨੂੰ ਸੱਚ ਦਾ ਗਿਆਨ ਨਹੀਂ ਹੈ, ਅੱਗੇ ਉਹਨੂੰ ਪੁੱਛਣ ਪਏ ਤੂੰ ਕੌਣ ਹੈ, ਤੂੰ ਆਪਣਾ ਨਾਂ ਲਏਗਾ ਕਿ ਤੇਰੇ ਪਿਓ ਦਾ ਨਾਂ, ਕਿ ਉਹਦਾ ਪਿਓ ਦਾ ਨਾਂ ਲਏਗਾ, ਰਿਸ਼ਤੇਦਾਰਾਂ ਦਾ ਨਾਂ ਲਏਗਾ। ਜਿਹਨੂੰ ਅੱਗੇ ਦਾ ਗਿਆਨ ਉਹਨੂੰ ਪਤਾ ਹਰਜੀ ਮਾਤਾ ਹਰਜੀ ਪਿਤਾ, ਉਹ ਇਹ ਕਹੇਗਾ ਕਿ ਮੇਰਾ ਜਿਹੜਾ ਪਿਤਾ ਹੈਗਾ ਉਹ ਸੱਚ ਹੈਗਾ ਅਤੇ ਮੈਂ ਉਹਦਾ ਹੀ ਧਿਆਨ ਹੈਗਾ। ਅੱਗੇ ਜਾਣ ਦਾ ਜਿਹੜਾ ਮਾਰਗ ਹੈ ਉਹ ਗੁਰਬਾਣੀ ਦੱਸ ਰਹੀ ਹੈ, ਪਰ ਅਸੀਂ ਅੱਗੇ ਜਾਣ ਦਾ ਮਾਰਗ ਕੋਈ ਸਮਝ ਹੀ ਨਹੀਂ ਰਿਹਾ।
ਜਿੰਨਾ ਚਿਰ ਸਮਝ ਨਹੀਂ ਰਹੇ, ਇਸੇ ਕਰਕੇ ਆਪਾਂ ਜਿਹੜਾ ਸਰੀਰ ਨੂੰ ਹੀ ਚਲਾਉਣ ਦੀਆਂ, ਸਰੀਰ ਦੀਆਂ ਸਾਖੀਆਂ, ਸਰੀਰ ਨੂੰ ਹੀ ਪਾਲਣ ਦਾ ਆਪਾਂ ਯਤਨ ਕਰਦੇ ਹਨ। ਇਸ ਦੇ ਨਾਲ ਕੀ ਹੋਏਗਾ, ਕਹਿੰਦਾ ਮਾਧੋ ਅਵਿਦਿਆ ਹੀ ਤਕੀਨ ਵਿਵੇਕ ਦੀਪ ਮਲੀਨ। ਅਵਿਦਿਆ ਅਗਿਆਨਤਾ ਦੇ ਕਰਕੇ ਜਿਹੜਾ ਆਪਣਾ ਸੱਚ ਨੂੰ ਸਮਝਣ ਵਾਲਾ ਜਿਹੜਾ ਦੀਵਾ ਹੈਗਾ, ਅੰਦਰ ਜਿਹੜੀ ਜੋਤ ਹੈਗੀ ਉਹ ਮਲੀਨ ਹੋਈ ਹੈਗੀ ਆ, ਮਨ ਮੈਲਾ ਹੋਇਆ ਹੈਗਾ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਮਰੇ ਬਹੁਰ ਨਾ ਮਰਨਾ ਹੋਏ। ਭਗਤ ਕਬੀਰ ਜੀ ਕਹਿੰਦੇ ਕਿ ਮਰਦਾ ਮਰਦਾ ਜੱਗ ਉਹ ਮੂਆ ਹੈਗਾ, ਤੇ ਕਿਸੇ ਨੇ ਮਰਨ ਨੂੰ ਜਾਣਿਆ ਨਹੀਂ ਕਿ ਮਰਨਾ ਕੀ ਹੈਗਾ। ਸਰੀਰ ਦੇ ਮਰਨ ਨੂੰ ਹੀ ਮਰਨਾ ਸਮਝਦੇ ਹਨ, ਪਰ ਅਸਲੀ ਮਰਨਾ ਜੋ ਗੁਰਬਾਣੀ ਦੱਸਦੀ ਹੈ ਉਹਦਾ ਕਿਸੇ ਨੂੰ ਜਾਣਕਾਰੀ ਨਹੀਂ ਹੈ। ਕਹਿੰਦੇ ਐਸੇ ਮਰਨੇ, ਕਹਿੰਦੇ ਜਿਹੜਾ ਜਿਸ ਤਰ੍ਹਾਂ ਅਸੀਂ ਮਰੇ ਹਾਂ, ਜੇ ਕੋਈ ਮਰੇ ਤਾਂ ਉਹਦਾ ਦੁਬਾਰਾ ਮਰਨਾ ਨਹੀਂ ਹੁੰਦਾ। ਐਸੇ ਮਰਨੇ ਜੋ ਮਰੇ ਦਾ ਮਤਲਬ ਕੀ ਹੈ? ਭਾਵ ਜਿਹੜਾ ਵਿਅਕਤੀ, ਜਿਹੜਾ ਗੁਰਮੁਖ ਜਿਉਂਦੇ ਜੀ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ, ਬਾਹਰਮੁਖੀ ਤੋਂ ਅੰਤਰਮੁਖੀ ਧਿਆਨ ਕਰ ਲੈਂਦਾ ਹੈ, ਮਨ ਦੀ ਮਰਜ਼ੀ ਨੂੰ ਛੱਡ ਕੇ ਹੁਕਮ ਅਨੁਸਾਰ ਚੱਲਦਾ ਹੈ, ਜਿਹੜਾ ਇਸ ਤਰ੍ਹਾਂ ਮਰਦਾ ਹੈ ਉਹਦਾ ਦੁਬਾਰਾ ਮਰਨਾ ਨਹੀਂ ਹੁੰਦਾ। ਸਤਿਗੁਰੂ ਅਮਰਦਾਸ ਜੀ ਇਸੇ ਸ਼ਬਦ ਦੀ ਵਿਆਖਿਆ ਕਰ ਰਹੇ ਹਨ। ਮਹੱਲਾ ਤੀਜਾ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੇ, ਤਾਂ ਸਹਿਲਾ ਮਰਨਾ ਹੋਏ। ਮਰਨੇ ਤੇ ਜਗਤ ਡਰੇ, ਜੀਵਿਆ ਲੋੜੇ ਸਭ ਕੋਏ, ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ, ਨਾਨਕ ਐਸੀ ਮਰਨੀ ਜੋ ਮਰੇ, ਤਾਂ ਸਦ ਜੀਵਨ ਹੋਏ। ਸਤਿਗੁਰੂ ਅਮਰਦਾਸ ਜੀ ਉਪਦੇਸ਼ ਕਰਦੇ ਹਨ ਕਿ ਕਹਿੰਦੇ ਕਿਸ ਤਰ੍ਹਾਂ ਜਾਣੀਏ ਤੇ ਕਿਸ ਤਰ੍ਹਾਂ ਮਰਿਆ ਜਾਂਦਾ ਹੈ, ਤੇ ਕਿਹੋ ਜਿਹਾ ਮਰਨਾ ਹੋਣਾ ਚਾਹੀਦਾ ਹੈ, ਕਿ ਇਸ ਚੀਜ਼ ਨੂੰ ਕਿਸ ਤਰ੍ਹਾਂ ਸਮਝੀਏ। ਜੇਕਰ ਕਹਿੰਦੇ ਜੇਕਰ ਜਿਹੜਾ ਸਾਹਿਬ ਮਨ ਦੇ ਵਿੱਚੋਂ ਜਿਹੜਾ ਸੱਚਾ ਜਿਹੜਾ ਹੁਕਮ ਹੈ ਨਾ ਵਿਸਰੇ, ਤਾਂ ਜਿਹੜਾ ਮਰਨਾ ਉਹ ਸਹਿਲਾ ਹੋ ਜਾਂਦਾ ਹੈ। ਜੇ ਆਪਾਂ ਹੁਕਮ ਅਨੁਸਾਰ ਚੱਲਦੇ ਹਾਂ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਹਦੇ ਅਨੁਸਾਰ ਚੱਲਦੇ ਹਾਂ, ਤਾਂ ਜਿਹੜਾ ਮਰਨਾ ਉਹ ਫਿਰ ਸੌਖਾ ਹੋ ਜਾਂਦਾ ਹੈਗਾ। ਭਾਵ ਸੱਚ ਨੂੰ ਸਮਝਣਾ ਸੌਖਾ ਹੋ ਜਾਂਦਾ ਹੈ। ਦੂਜੇ ਪਾਸੇ ਕਹਿੰਦੇ ਮਰਨੇ ਤੇ ਜਗਤ ਡਰੇ, ਕਹਿੰਦੇ ਜਗਤ ਜਿਹੜਾ ਹੈਗਾ, ਜਿਹੜੇ ਸੰਸਾਰੀ ਹੈਗੇ ਉਹ ਮਰਨੇ ਤੇ ਡਰਦੇ ਹਨ, ਤੇ ਜੀਵਿਆ ਲੋੜ, ਸਾਰੇ ਹੀ ਜਿਉਂਦੇ ਰਹਿਣਾ ਚਾਹੁੰਦੇ ਹਨ, ਪਰ ਕਹਿੰਦੇ ਗੁਰ ਪ੍ਰਸਾਦੀ ਜੀਵਤ ਮਰੇ। ਗਿਆਨ ਦੀ ਕਿਰਪਾ ਨਾਲ ਜਿਹੜਾ ਜਿਉਂਦੇ ਜੀ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ, ਉਹ ਅਸਲੀ ਉਹਦਾ ਮਰਨਾ ਹੈਗਾ। ਹੁਕਮ ਮੈਂ ਬੂਝੇ ਸੋਏ, ਉਹ ਹੁਕਮ ਨੂੰ ਬੁੱਝ ਲੈਂਦਾ, ਉਹੀ ਹੁਕਮ ਨੂੰ ਬੁੱਝਦਾ ਹੈ ਜਿਹੜਾ ਜਿਉਂਦੇ ਜੀ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ। ਸਤਿਗੁਰੂ ਜੀ ਕਹਿ ਰਹੇ ਹਨ ਕਿ ਇਹੋ ਜਿਹੀ ਮਰਨੀ ਜਿਹੜਾ ਮਰਦਾ ਹੈ ਉਹਦਾ ਸਦ ਜੀਵਨ ਹੋ ਜਾਂਦਾ, ਉਹ ਹਮੇਸ਼ਾ ਲਈ ਜਿਉਂਦਾ ਹੋ ਜਾਂਦਾ ਹੈ, ਉਹ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ ਜਿਹੜਾ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ। ਕਿਉਂਕਿ ਇੱਥੇ ਭਗਤ ਕਬੀਰ ਜੀ ਨੇ ਜਦੋਂ ਆਖਰੀ ਬਚਨ ਕਿਹਾ ਕਿ ਐਸੀ ਮਰਨੀ ਜੋ ਮਰੇ, ਹੁਣ ਇਸ ਤਰ੍ਹਾਂ ਦੀ ਮਰਨੀ, ਹੁਣ ਅੱਗੇ ਸਤਿਗੁਰੂ ਜੀ ਨੇ ਫਿਰ ਇਹਨੂੰ ਸਪਸ਼ਟ ਕੀਤਾ ਹੈ ਕਿ ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਆਪਣੇ ਮਨ ਨੂੰ ਮਾਰ ਲੈਂਦਾ, ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ, ਇਹੋ ਜਿਹੀ ਮਰਨੀ ਜਿਹੜਾ ਮਰਦਾ ਉਹਦਾ ਸਦ ਜੀਵਨ ਹੋ ਜਾਂਦਾ ਹੈ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਕਿ ਇੱਕ ਪਾਸੇ ਤਾਂ ਭਗਤ ਜੀ ਮਰਨ ਦੀ ਗੱਲ ਕਰਦੇ ਹਨ, ਤੇ ਦੂਸਰੇ ਪਾਸੇ ਉਹ ਬੋਲ ਵੀ ਰਹੇ ਹਨ। ਇਹ ਕਿਹੋ ਜਿਹਾ ਮਰਨਾ ਹੈ ਕਿ ਵਿਅਕਤੀ ਮਰ ਵੀ ਜਾਏ ਔਰ ਬੋਲਦਾ ਹੋਵੇ। ਇਸ ਕਰਕੇ ਗੱਲ ਬੁੱਝਣ ਵਾਲੀਆਂ ਹੁੰਦੀਆਂ ਹਨ, ਇਹ ਐਵੇਂ ਨਹੀਂ ਬੋਲੀਆਂ ਗਈਆਂ ਹਨ। ਇਹ ਸੱਚੀ ਬਾਣੀ ਹੈਗੀ ਹੈ, ਇਹ ਸੱਚੀ ਬਾਣੀ ਹੈਗੀ ਹੈ, ਹਮੇਸ਼ਾ ਸੱਚ ਹੈ। ਜਿਹੜਾ ਇਸ ਚੀਜ਼ ਨੂੰ ਕਰਕੇ ਦੇਖੂਗਾ ਉਹਨੂੰ ਇਹਦੀ ਸਮਝ ਪੈਂਦੀ ਹੈ। ਭਾਵ ਜੇ ਗੁਰਬਾਣੀ ਦੇ ਉਪਦੇਸ਼ ਨੂੰ ਆਪਾਂ ਸੁਣ ਕੇ ਮੰਨ ਕੇ ਆਪਣੇ ਮਨ 'ਤੇ ਲਾਗੂ ਕਰਦੇ ਹਾਂ, ਲਾਗੂ ਕਰਕੇ ਉਹਦੇ ਅਨੁਸਾਰ ਚੱਲਦੇ ਹਾਂ, ਫਿਰ ਇਹ ਅਨੁਭਵ ਹੁੰਦੇ ਹਨ। ਨਹੀਂ ਤਾਂ ਇਹ ਜਿਹੜੀ ਬਾਣੀ ਹੈ ਇਸੇ ਕਰਕੇ ਆਪਾਂ ਪੜ੍ਹ ਰਹੇ ਹਾਂ, ਪਰ ਇਹਨੂੰ ਸਮਝ ਨਹੀਂ ਰਹੇ। ਜੇ ਇਹਦਾ ਅਸਲੀ ਆਨੰਦ ਮਾਨਣਾ ਹੈ, ਜੇ ਇਹਨੂੰ ਸਮਝਣਾ ਹੈ, ਜੋ ਗੁਰਬਾਣੀ ਕਹਿੰਦੀ ਹੈ ਪਰਖੇ ਗੁਰ ਕੀ ਬਾਤ ਖਰੀ। ਹੁਣ ਗਿਆਨ ਨੂੰ ਲੈ ਕੇ ਇਹਨੂੰ ਪਰਖਣ ਦੀ ਲੋੜ, ਜਿਹੜਾ ਪਰਖ ਲੈਂਦਾ ਹੈ ਫਿਰ ਉਹਦੇ ਲਈ ਉਹ ਜਿਹੜੀ ਕੋਈ ਵੀ ਸੰਸਾਰ ਵਿੱਚ ਚੀਜ਼ ਹੈ, ਜੇ ਤੁਸੀਂ ਪਰਖੀ ਹੋਈ ਆ, ਤੁਹਾਨੂੰ ਉਹਦੇ 'ਤੇ ਵਿਸ਼ਵਾਸ ਹੈ ਕਿ ਇਹ ਲੋੜ ਪਏ ਤੇ ਕੰਮ ਦੇ ਸਕਦੀ ਹੈ। ਪਰ ਜਿਹੜੀ ਚੀਜ਼ ਪਰਖੀ ਨਹੀਂ ਹੋਈ, ਜਿਹਦਾ ਟੈਸਟ ਨਹੀਂ ਕੀਤਾ ਹੋਇਆ, ਆਪਾਂ ਉਹ ਕਹਿ ਨਹੀਂ ਸਕਦੇ ਕਿ ਇਹ ਦਵਾਈ ਕੰਮ ਕਰੇਗੀ। ਇਸ ਕਰਕੇ ਨਾਮ ਨੂੰ ਦਾਰੂ ਕਿਹਾ ਗਿਆ ਹੈਗਾ। ਨਾਮ ਜਿਹੜਾ ਦਾਰੂ ਹੈਗਾ, ਅਤੇ ਇਹ ਦਾਰੂ ਜਿਹੜਾ ਇਹ ਪਰਖਿਆ ਹੋਇਆ ਹੈਗਾ, ਸਤਿਗੁਰਾਂ ਦਾ ਪਰਖਿਆ ਹੋਇਆ ਹੈ। ਇਸ ਕਰਕੇ ਆਪਾਂ ਨੂੰ ਇਹ ਜਿਹੜਾ ਦਾਰੂ, ਨਾਮ ਦਾਰੂ ਲੈਣ ਦੀ ਲੋੜ ਹੈਗੀ ਆ। ਸੱਚ ਦੇ ਗਿਆਨ ਨੂੰ ਸਮਝਣ ਦੀ ਲੋੜ ਹੈਗੀ ਹੈ। ਜਿਹੜਾ ਸਮਝ ਲਏਗਾ ਉਹ ਜਿਉਂਦੇ ਜੀ ਆਪਣੀਆਂ ਮਨ ਦੀਆਂ ਇੱਛਾਵਾਂ ਨੂੰ ਮਾਰ ਕੇ ਪਰਮ ਆਨੰਦ ਤੁਰੀ ਅਵਸਥਾ ਨੂੰ ਪ੍ਰਾਪਤ ਕਰ ਸਕਦਾ ਹੈ। ਕਬੀਰ ਮਾਨਸ ਜਨਮ ਦਲੰਭ ਹੈ, ਕਬੀਰ ਮਾਨਸ ਜਨਮ ਦਲੰਭ ਹੈ, ਹੋਏ ਨਾ ਵਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਭਗਤ ਕਬੀਰ ਜੀ ਕਹਿ ਰਹੇ ਹਨ
ਕਿ ਜਿਹੜਾ ਮਨੁੱਖਾ ਜਨਮ ਇਹ ਦੁਲੰਭ ਹੈ, ਕੀਮਤੀ ਹੈ, ਇਹ ਬਾਰ ਨਹੀਂ ਹੁੰਦਾ ਹੈਗਾ। ਕਹਿੰਦੇ ਜਿਸ ਤਰ੍ਹਾਂ ਜਿਹੜਾ ਕੋਈ ਫਲ ਪੱਕ ਜਾਂਦਾ ਹੈਗਾ, ਧਰਤੀ 'ਤੇ ਡਿੱਗ ਜਾਂਦਾ ਹੈ, ਉਹ ਦੁਬਾਰਾ ਡਾਰ ਨੂੰ ਨਹੀਂ ਲੱਗ ਸਕਦਾ। ਜਿਸ ਗੁਰਮੁਖ ਨੂੰ, ਜਿਸ ਜਗਿਆਸੂ ਨੂੰ ਸੱਚ ਦਾ ਗਿਆਨ ਹੁੰਦਾ, ਉਹ ਮੁੜ ਕੇ ਜਨਮ ਮਰਨ ਦੇ ਚੱਕਰ ਤੋਂ ਬਾਹਰ ਨਿਕਲ ਜਾਂਦਾ ਹੈ। ਇਸ ਕਰਕੇ ਜਿਹੜਾ ਮਨੁੱਖਾ ਜਨਮ ਇਹ ਦੁਲੰਭ ਹੈ, ਬਾਰ ਨਹੀਂ ਮਿਲਦਾ ਹੈ। ਕਿਉਂਕਿ ਜਦੋਂ ਕੋਈ ਜਿਹੜਾ ਜੀਵ ਹੈਗਾ ਇੱਥੇ ਆਇਆ ਹੈ, ਅਤੇ ਇਹਦਾ ਜ਼ਰੂਰੀ ਨਹੀਂ ਹੈ ਕਿ ਉਹਦਾ ਨੈਕਸਟ ਜਨਮ ਜਿਹੜਾ ਹੈਗਾ, ਅਗਲਾ ਜਨਮ, ਉਹ ਫਿਰ ਉਹਨੂੰ ਮਨੁੱਖਾ ਜਨਮ ਮਿਲੇ। ਕਿਉਂਕਿ ਭਈ ਪ੍ਰਾਪਤ ਮਾਨਕ ਦਿਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਇਹ ਤੈਨੂੰ ਦੇਹ ਮਿਲੀ ਹੈਗੀ ਆ ਮਾਨਕ ਦੀ, ਅਤੇ ਤੇਰੀ ਗੋਬਿੰਦ ਮਿਲਣ ਦੀ ਬਾਰੀ ਹੈਗੀ ਆ। ਅਤੇ ਜੇ ਆਪਾਂ ਹੋਰ ਕਾਜ ਵਿੱਚ ਲੱਗ ਜਾਂਦੇ ਹਾਂ ਅਤੇ ਸੱਚ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਫਿਰ ਜ਼ਰੂਰੀ ਨਹੀਂ ਕਿ ਜਿਹੜਾ ਨੈਕਸਟ ਜਨਮ ਤੁਹਾਡਾ ਜਿਹੜਾ ਅਗਲਾ ਜਨਮ ਹੈਗਾ, ਉਹ ਜੈਸਾ ਸੇਵੇ ਤੈਸਾ ਹੋਣ ਵਾਲੀ ਗੱਲ ਹੈਗੀ ਆ। ਅਤੇ ਉਹਦੇ ਕਰਕੇ ਉਹ ਜਦੋਂ ਅੱਗੇ ਕਰਨੀ ਕੀਰਤ ਬਾਚੀ ਬਹਿ ਲੇਖਾ ਕਰ ਸਮਝਾਇਆ, ਅੱਗੇ ਜਦੋਂ ਕਰਨੀ ਕੀਰਤ ਉਹਦੀ ਬਾਚੀ ਜਾਣੀ ਹੈ, ਉਹਦੇ ਹਿਸਾਬ ਨਾਲ ਜਿਹੜਾ ਹੈਗਾ ਜਨਮ ਹੋਣਾ ਹੈਗਾ। ਇਸ ਕਰਕੇ ਜਿਹੜਾ ਮਨੁੱਖਾ ਜਨਮ ਹੈ, ਇਹਨੂੰ ਸਵਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਇਹਦੇ ਵਿੱਚੋਂ ਅਗਿਆਨਤਾ ਨੂੰ ਔਗਣਾਂ ਨੂੰ ਦੂਰ ਕੱਢਣ ਦੀ, ਵਿਕਾਰਾਂ ਨੂੰ ਦੂਰ ਕੱਢਣ ਦੀ ਲੋੜ ਹੈ। ਜਿਹੜਾ ਕੱਢ ਲਏਗਾ ਉਹਦਾ ਜਿਹੜਾ ਜੀਵਨ ਸਫਲ ਹੋ ਜਾਏਗਾ, ਅਤੇ ਜਿਹੜਾ ਨਹੀਂ ਕੱਢੇਗਾ ਉਹ ਫਿਰ ਮੁੜ ਕੇ ਫਿਰ ਜਨਮ ਮਰਨ ਦੇ ਚੱਕਰਾਂ 'ਚ ਫਸਿਆ ਰਹੇਗਾ। 84 ਲੱਖ ਜੋਨ ਵਾਈ, ਮਾਨ ਕੋ ਪ੍ਰਭ ਦੀ ਵਡਿਆਈ, ਇਸ ਪੌੜੀ 'ਤੇ ਜੋ ਨਰ ਚੁੱਕੇ ਆਏ ਜਾਏ, ਜੋਨੀ ਭਰਮਾਇੰਦਾ। ਕਹਿੰਦੇ 84 ਲੱਖ ਜੂਨ ਪੈਦਾ ਕੀਤੀ ਹੈਗੀ ਆ, ਜਿਹੜਾ ਮਨੁੱਖਾ ਦੇਹੀ ਹੈ, ਇਹਨੂੰ ਵਡਿਆਈ ਮਿਲੀ ਹੈਗੀ ਆ। ਅਤੇ ਇਸ ਪੌੜੀ 'ਤੇ ਜਿਹੜਾ ਨਰ ਚੁੱਕ ਜਾਊਗਾ, ਜਿਹੜਾ ਆਪਣੇ ਸੱਚ ਦੇ ਗਿਆਨ ਨੂੰ ਨਹੀਂ ਲਏਗਾ, ਆਵੇ ਜਾਵੇ ਜੋਨੀ। ਹੁਣ ਜੋਨੀ ਜਿਹੜਾ ਉਹ ਪਤਾ ਨਹੀਂ ਕਿਹੜੀ ਮਿਲੇ, ਆਵੇ ਜਾਵੇ ਉਹ ਜੋਨਾਂ ਵਿੱਚ ਘੁੰਮਦਾ ਰਹੇਗਾ। ਇਸ ਕਰਕੇ ਜ਼ਰੂਰੀ ਨਹੀਂ ਹੈ ਕਿ ਤੁਹਾਡਾ ਅਗਲਾ ਜਨਮ ਵੀ ਤੁਹਾਨੂੰ ਇਹ ਮਨੁੱਖਾ ਹੀ ਜਨਮ ਮਿਲੇ। ਇਹ ਜਿਹੜਾ ਗੁਰਬਾਣੀ ਇਸ ਚੀਜ਼ ਨੂੰ ਦੱਸ ਰਹੀ ਹੈ। ਇਸ ਕਰਕੇ ਆਪਾਂ ਨੂੰ ਜੇ ਹੁਣ ਸਮਾਂ ਮਿਲਿਆ ਹੈ, ਤਾਂ ਇਸ ਵਿੱਚ ਆਪਾਂ ਨੂੰ ਸੱਚ ਦਾ ਗਿਆਨ ਲੈਣਾ ਚਾਹੀਦਾ, ਸੱਚ ਨੂੰ ਸਮਝਣਾ ਚਾਹੀਦਾ ਹੈ। ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਆਪਣਾ ਕਮੈਂਟ ਲਿਖ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।